ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਹਾਡਾ ਨਾਂ ਕੀ ਹੈ? ਸੁਖਵਿੰਦਰ ਓ ਕੌਰ। ਓਕੇ, ਤੇ ਤੁਹਾਡਾ ਜਨਮ ਕਦੋਂ ਤੇ ਕਿੱਥੇ ਹੋਇਆ ਸੀ? ਮੇਰਾ ਜਨਮ ਅੰਮ੍ਰਿਤਸਰ ਹੋਇਆ ਸੀ ਪੰਜਾਬ 'ਚ, ਤੇ 3 ਅਕਤੂਬਰ 1949 'ਚ। ਓਕੇ। ਹਾਂਜੀ। ਤੇ ਤੁਸੀਂ ਕੈਨੇਡਾ ਆਉਣ ਦਾ ਡਿਸੀਜਨ ਕਿਸ ਤਰ੍ਹਾਂ ਬਣਾਇਆ? ਕੈਨੇਡਾ ਆਉਣ ਦਾ ਡਿਸੀਜਨ, ਮੈਂ ਨਰਸਿੰਗ ਕੀਤੀ ਹੋਈ ਸੀ ਵੈਸੇ, ਠੀਕ ਹੈ ਜੀ। ਤੇ ਹੁਣ ਜੀ ਥੋੜਾ ਥੋੜਾ ਜਿਸ ਤਰ੍ਹਾਂ ਸ਼ੌਂਕ ਵੀ ਸੀਗਾ, ਹਾਂਜੀ ਤੇ ਹਾਂਜੀ। ਵੈਸੇ ਹੀ ਆਉਣ ਦਾ, ਤੇ ਕੁਛ ਲੱਗਦਾ ਸੀ ਵੀ ਇੱਥੇ ਬੈਟਰ ਹੈਗੀ ਹੈ, ਮਤਲਬ ਓਪਰਚੁਨਿਟੀਜ਼ ਇੱਥੋਂ ਦੀ, ਤੇ ਇਸ ਕਰਕੇ ਫਿਰ ਮੇਰੀ ਤਾਂ ਵੈਸੇ ਆਲ ਆਫ ਸਡਨ ਹੀ ਸ਼ਾਦੀ ਹੋ ਗਈ ਸੀ। ਓਕੇ, ਇੰਡੀਆ ਦੇ ਵਿੱਚ ਹੀ? ਇੰਡੀਆ 'ਚ ਸ਼ਾਦੀ ਹੋਈ ਸੀ, ਪਰ ਹਾਂਜੀ। ਮੇਰੇ ਹਸਬੰਡ ਕੈਨੇਡਾ ਤੋਂ ਗਏ ਸੀ। ਓਕੇ। ਹਾਂਜੀ, ਉਹ ਠੀਕ ਬਾਈ ਹੈ ਜੀ। ਚਾਂਸ ਹੀ ਫਿਰ ਬਣ ਗਿਆ ਇਸ ਤਰ੍ਹਾਂ। ਹਾਂਜੀ ਹਾਂਜੀ। ਹਾਂਜੀ ਠੀਕ ਹੈ, ਫਿਰ ਤੁਸੀਂ ਕੈਨੇਡਾ ਇੱਥੇ ਹਾਂਜੀ, ਮੂਵ ਮੈਂ ਹੋ ਗਏ? ਕੈਨੇਡਾ ਆ ਗਈ ਸੀ, ਪਰ ਮੈਂ ਆਈ ਵੈਸੇ ਵਿਜ਼ਿਟਰ ਸੀ, ਕਿਉਂਕਿ ਉਦੋਂ ਅਜੇ ਵਿਜ਼ਿਟਰ ਅਲਾਉਡ ਸੀਗੇ। ਹਾਂਜੀ ਹਾਂਜੀ। ਤੇ ਇਹ ਫਿਰ ਤੁਸੀਂ ਕਿਹੜੇ ਸਾਲ 'ਚ ਆਏ ਕੈਨੇਡਾ? ਮੈਂ 72 'ਚ ਆ ਗਈ ਸੀ। ਠੀਕ ਹੈ ਜੀ। 72 'ਚ ਹੀ ਸ਼ਾਦੀ ਹੋਈ ਸੀ। ਓਕੇ। ਹਾਂਜੀ। ਓਕੇ, ਤੇ ਜਦੋਂ ਤੁਸੀਂ ਕੈਨੇਡਾ ਆਏ ਸਭ ਤੋਂ ਪਹਿਲੀ ਵਾਰੀ, ਫਿਰ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋਇਆ ਜਦੋਂ ਤੁਸੀਂ ਜਿੱਦਾਂ ਪਲੇਨ ਤੋਂ ਡੀਬੋਰਡ ਕੀਤਾ, ਤੁਹਾਨੂੰ ਕਿਸ ਤਰ੍ਹਾਂ ਲੱਗਿਆ? ਬੜਾ ਅੱਛਾ ਲੱਗਾ ਸੀ ਉਦੋਂ, ਤੇ ਨਾਈਸ ਐਂਡ ਕਲੀਨ ਜਿਵੇਂ, ਤੇ ਪਰ ਉਸ ਤੋਂ ਬਾਅਦ ਫਿਰ ਕਾਫੀ ਦੇਰ ਤੱਕ ਵੈਸੇ ਦਿਲ ਨਹੀਂ ਲੱਗਦਾ ਸੀ। ਹਾਂਜੀ ਹਾਂਜੀ। ਕਿਉਂਕਿ ਜ਼ਿਆਦਾ ਹੀ ਮਤਲਬ ਕੁਆਇਟ ਸੀ, ਸੋਸ਼ਲ ਲਾਈਫ ਨਹੀਂ ਸੀ ਕੁਝ, ਤੇ ਉਦੋਂ ਜਿਹੜੇ ਪੰਜਾਬੀ ਸੀ ਆਪਣੇ, ਉਹ ਵੀ ਨਹੀਂ ਸੀ ਤੁਹਾਨੂੰ ਬਹੁਤਾ, ਆਪਣੇ ਜਿਹੜੇ ਲੋਕੀ ਸੀ ਹਾਂਜੀ ਹਾਂਜੀ। ਉਹ ਵੀ ਜ਼ਿਆਦਾ ਐਂਟਰਟੇਨ ਨਹੀਂ ਸੀ ਅੱਛਾ, ਕਰਦੇ। ਤੇ ਤੁਸੀਂ ਕਿਹੜੀ ਥਾਂ ਤੇ ਆਏ? ਵੈਨਕੂਵਰ ਆਏ ਸੀਗੇ ਪਹਿਲੀ ਹਾਂਜੀ, ਵਾਰੀ? ਵੈਨਕੂਵਰ ਹੀ ਆਈ ਸੀ ਮੈਂ। ਓਕੇ ਓਕੇ। ਹਾਂਜੀ। ਤੇ ਉਸ ਟਾਈਮ ਥੋੜਾ ਸਾਨੂੰ ਦੱਸਿਓ, ਪੰਜਾਬੀ ਕਮਿਊਨਿਟੀ ਕਿਸ ਤਰ੍ਹਾਂ ਦੀ ਸੀਗੀ? ਜਿੱਦਾਂ ਛੋਟੀ ਸੀ, ਵੱਡੀ ਸੀ, ਕਿਸ ਤਰ੍ਹਾਂ ਪੰਜਾਬੀ ਸੀਗੇ ਕਮਿਊਨਿਟੀ ਲੋਕ? ਉਦੋਂ ਛੋਟੀ ਸੀ ਬਹੁਤ, ਹਾਂਜੀ ਤੇ ਹਾਂਜੀ। ਬੜੀ ਮੁਸ਼ਕਲ ਨਾਲ ਹੀ ਬੰਦੇ ਲੱਭਦੇ ਸੀ। ਜੀ ਕਰਦਾ ਹੁੰਦਾ ਸੀ ਵੀ ਕਿਸੇ ਨਾਲ ਗੱਲਾਂ ਕਰੀਏ, ਜਾ ਹਾਂਜੀ ਕੇ ਹਾਂਜੀ। ਵੀ ਗੱਲਬਾਤ ਕਰੀਏ। ਤੇ ਵੈਸੇ ਮੈਂ 에ਅਰਪੋਰਟ ਤੋਂ ਵੀ, ਮੈਨੂੰ ਵੈਸੇ ਪੰਜਾਬੀ ਆਪਣੇ ਹੀ ਛੱਡ ਕੇ ਗਏ ਸੀ ਘਰ, ਓਕੇ ਕਿਉਂਕਿ ਮੇਰੀ ਰਸਤੇ 'ਚ ਫਲਾਈਟ ਵਗੈਰਾ ਚੇਂਜ ਹੋ ਗਈ ਸੀ, ਤੇ ਫਿਰ ਇਹਨਾਂ ਨੂੰ ਪਤਾ ਨਹੀਂ ਸੀ ਲੱਗਾ। ਓਕੇ ਤੇ ਮੈਨੂੰ ਉਹੀ ਮਤਲਬ ਫਿਰ ਘਰ ਡ੍ਰੌਪ ਕਰਕੇ ਗਏ ਸੀ 에ਅਰਪੋਰਟ ਤੋਂ ਹੀ। ਓਕੇ। ਇਮੀਗ੍ਰੇਸ਼ਨ ਆਫਿਸਰ ਕਾਫੀ ਅੱਛਾ ਸੀ, ਉਹ 에ਅਰਪੋਰਟ ਤੇ ਕੰਮ ਕਰਦਾ ਸੀ ਮੁੰਡਾ ਕੋਈ, ਉਹ ਵੀ ਪੰਜਾਬੀ ਉਹ ਸੀਗਾ? ਵੀ ਪੰਜਾਬੀ ਸੀਗੇ, ਤੇ ਅੱਛਾ। ਉਹਨਾਂ ਨੂੰ ਕਿਹਾ ਵੀ ਇਸ ਕੁੜੀ ਨੂੰ ਘਰ ਛੱਡ ਦਿਓ ਜਰਾ। ਹਾਂਜੀ, ਫਿਰ ਉਹਨਾਂ ਨੇ ਛੱਡਤਾ? ਉਹਨਾਂ ਨੇ ਛੱਡ ਦਿੱਤਾ ਸੀ। ਓਕੇ, ਵੈਰੀ ਨਾਈਸ ਵੈਰੀ ਨਾਈਸ। ਤੇ ਦਿਲ ਵੈਸੇ ਕਾਫੀ ਦੇਰ ਨਹੀਂ ਸੀ ਲੱਗਾ। ਫਿਰ ਇੱਥੇ ਕੰਮ ਕੁੰਮ ਦਾ ਵੀ ਥੋੜਾ ਜਿਹਾ, ਉਦੋਂ ਅਜੇ ਮੇਰੇ ਹਸਬੈਂਡ ਵੀ ਕੰਮ ਛੱਡ ਕੇ ਇੰਡੀਆ ਗਏ ਸੀ ਵਿਆਹ ਕਰਾਉਣ ਵਾਸਤੇ, ਤੇ ਫਿਰ ਆਣ ਕੇ ਉਹਨਾਂ ਕੋਲ ਵੀ ਜੌਬ ਨਹੀਂ ਸੀ, ਮੇਰੇ ਕੋਲ ਵੀ ਨਹੀਂ ਸੀ। ਹਾਂਜੀ ਹਾਂਜੀ। ਅਜੇ ਨਵੀਂ ਨਵੀਂ ਆਈ ਸੀ, ਮੈਂ ਨਹੀਂ। ਤੇ ਫਿਰ ਅਸੀਂ ਇੱਥੋਂ ਦਿਲ ਨਹੀਂ ਸੀ ਲੱਗਦਾ ਕਰਕੇ ਅਸੀਂ ਫੋਰਟ ਸੇਂਟ ਜੇਮਸ ਚਲੇ ਗਏ। ਕਿੱਥੇ? ਫੋਰਟ ਸੇਂਟ ਜੇਮਸ। ਓਕੇ ਓਕੇ। ਹਾਂਜੀ, ਪ੍ਰਿੰਸ ਰੂਪਰਟ ਕੋਲ। ਹਾਂਜੀ ਹਾਂਜੀ ਹਾਂਜੀ। ਤੇ ਨਾਰਥ 'ਚ, ਤੇ ਉੱਥੇ ਮੇਰੀ ਸਿਸਟਰ ਨਾਲ ਰਹਿੰਦੇ ਸੀ। ਠੀਕ ਹੈ ਜੀ। ਅਸੀਂ ਸੋਚਿਆ ਵੀ ਚਲੋ ਵੀ ਕੋਈ ਘਰ ਦਾ ਮੈਂਬਰ ਹੈਗਾ। ਹਾਂ, ਥੋੜਾ ਸਾਥ ਹੋ ਜਾਂਦਾ। ਪਰ ਉੱਥੇ ਜਾ ਕੇ ਵੀ ਫਿਰ ਬਹੁਤ ਕੁਆਇਟ ਸੀ, ਬਹੁਤ ਛੋਟੀ ਕਮਿਊਨਿਟੀ ਸੀ, ਤੇ ਸਨੋ ਬੜੀ ਹਰ ਵੇਲੇ ਰਹਿੰਦੀ ਸੀ, ਤੇ ਬੜਾ ਆਉਣਾ ਜਾਣਾ ਮੁਸ਼ਕਲ ਜਿਹਾ ਸੀ ਉੱਥੇ, ਤੇ ਕੰਮ ਕੁੰਮ ਦਾ ਵੀ ਬੜਾ ਮੁਸ਼ਕਲ ਲੱਗਾ। ਤੇ ਫਿਰ ਅਸੀਂ, ਮੇਰੇ ਹਸਬੈਂਡ ਨੇ 3 ਕੁ ਦਿਨ ਉੱਥੇ CN 'ਚ ਕੰਮ ਨਹੀਂ ਸੀ ਵੈਸੇ ਮਿਲਦਾ, CN ਰੇਲਵੇ 'ਚ ਉਹਨਾਂ ਨੇ ਹਾਂਜੀ ਹਾਂਜੀ। ਕੰਮ ਕੀਤਾ 3 ਕੁ ਦਿਨ, ਤੇ ਉਹ ਬਸ ਜਿਹੜੇ ਪੈਸੇ ਬਣੇ ਉਹ ਲੈ ਕੇ ਅਸੀਂ ਵੈਨਕੂਵਰ ਵਾਪਸ ਆ ਗਏ। ਓਕੇ। ਫਿਰ ਅਸੀਂ ਵੈਨਕੂਵਰ ਹੀ ਆਣ ਕੇ ਫਿਰ ਸੈਟਲ ਹੋਏ। ਤੇ ਫਿਰ ਤੁਸੀਂ ਵੀ ਕੰਮ ਕਰਦੇ ਹੁੰਦੇ ਸੀਗੇ? ਹਾਂਜੀ, ਮੈਂ ਫਿਰ ਕੰਮ ਕਾਫੀ ਪਹਿਲੇ ਸਟਰਗਲ 'ਚ ਹੀ ਮਿਲਿਆ। ਜਦੋਂ ਜਾਣਾ ਕਿਧਰੇ ਕੰਮ ਦਾ ਪਤਾ ਕਰਨ, ਤੇ ਉਹਨਾਂ ਨੇ ਜਦੋਂ ਇਹ ਪਤਾ ਲੱਗਣਾ ਵੀ ਇਹ ਇੰਡੀਆ 'ਚ ਨਰਸਿੰਗ ਕੀਤੀ ਹੈ ਤੇ ਹਾਲੇ ਹੁਣੇ ਆਈ ਹੈ, ਤੇ ਉਹਨਾਂ ਨੇ ਫਿਰ ਕਹਿਣਾ ਵੀ ਤੁਸੀਂ ਐਗਜ਼ਾਮ ਦਿਓ, ਤੁਹਾਨੂੰ ਇਹ ਚਾਹੀਦਾ, ਤੁਹਾਨੂੰ ਉਹ ਚਾਹੀਦਾ। ਕਾਫੀ ਮਤਲਬ ਅਪਸੈਟਿੰਗ ਹੁੰਦਾ ਸੀ। ਤੇ ਫਿਰ ਪਰ ਮੇਰੇ ਹਸਬੈਂਡ ਕਾਫੀ ਪੋਜ਼ਿਟਿਵ ਐਟੀਟਿਊਡ ਦੇ ਸੀ, ਤੇ ਉਹਨਾਂ ਨੇ ਕਹਿਣਾ ਨਹੀਂ ਨਹੀਂ ਤੂੰ ਜਾ, ਫਿਰ ਪਤਾ ਕਰਨ ਜਾ, ਫਿਰ ਪਤਾ ਕਰਨ ਜਾ। ਇਸ ਤਰ੍ਹਾਂ ਕਰਕੇ ਫਿਰ ਮੈਨੂੰ ਬਗੈਰ ਐਗਜ਼ਾਮ ਵਗੈਰਾ ਦਿੱਤਿਆਂ ਤੋਂ ਹੀ ਮੈਨੂੰ ਮਿਲ ਗਿਆ ਕੰਮ। ਓਕੇ। ਹਾਂਜੀ, ਕਿਸੇ ਹਸਪੀਟਲ 'ਚ ਮਿਲ ਗਿਆ ਮੈਨੂੰ। ਠੀਕ ਹੈ ਜੀ। ਤੇ ਜਿਹੜੀ ਫਸਟ ਜੌਬ ਸੀ, ਫਿਰ ਜਿੰਨੇ ਵੀ ਪੈਸਿਆਂ ਤੋਂ ਉਦੋਂ ਥੋੜਾ ਹੀ ਸੀ ਜਿਵੇਂ, ਤੇ ਸ਼ੁਰੂ ਕਰ ਲਈ ਮਤਲਬ ਐਜ਼ ਲੌਂਗ ਐਜ਼ ਵੀ ਚਲੋ ਸਟਾਰਟ ਕਰੋ। ਫਿਰ ਉਸ ਤੋਂ ਬਾਅਦ ਤਾਂ ਫਿਰ ਮਤਲਬ ਕੰਮ, ਪਰ ਕਾਫੀ ਸਟਰਗਲ ਨਾਲ ਮਤਲਬ ਮਿਲਿਆ ਕੰਮ, ਬਹੁਤ ਬਾਈ ਜਾਗਾ ਫਿਰ ਕੇ ਇਸ ਤਰ੍ਹਾਂ। ਤੇ ਮੇਰੇ ਹਸਬੈਂਡ ਨੂੰ ਕਾਫੀ ਸਟਰਗਲ ਰਹੀ, ਕਿਉਂਕਿ ਉਹ ਇੱਕ ਪੱਗ ਬੰਨ੍ਹਦੇ ਸੀ। ਹਾਂਜੀ।
ਤੇ ਜਿੱਥੇ ਜਾਣਾ ਉਹਨਾਂ ਨੇ ਕਹਿਣਾ ਬਈ ਬੜੀ ਵਾਰੀ ਕਹਿਣਾ ਵੀ ਤੁਸੀਂ ਆਪਣੇ ਵਾਲ ਕਟਾਓ। ਅੱਛਾ। ਹਾਂਜੀ। ਅਸੀਂ ਤੁਹਾਨੂੰ ਫਿਰ ਸੇਲਜ਼ਮੈਨ ਦਾ ਕੰਮ ਦਿਆਂਗੇ ਕਿਉਂਕਿ ਉਹ ਬਿਜ਼ਨਸ ਦੇ ਵਿੱਚ ਹੀ ਸਨ। ਓਕੇ। ਜੌਬਸ ਦਾ ਬਈ ਉਹਨਾਂ ਦਾ ਮਤਲਬ ਜਿੱਦਾਂ ਇੰਡੀਆ ਵਿੱਚ ਬਿਜ਼ਨਸ ਕਰਦੇ ਸੀਗੇ? ਇੰਡੀਆ 'ਚ ਵੀ ਬਿਜ਼ਨਸ ਕਰਦੇ ਸੀਗੇ ਤੇ ਠੀਕ ਇੱਥੇ ਹੈ ਵੀ ਜੀ। ਫਿਰ ਬਿਜ਼ਨਸ ਸੇਲਜ਼ਮੈਨ ਦੀ ਜੌਬ ਵਧੀਆ ਲੱਭਦੇ ਸੀ। ਹਾਂਜੀ ਹਾਂਜੀ। ਤੇ ਪਹਿਲੇ ਤਾਂ ਡੋਰ ਟੂ ਡੋਰ ਫੁੱਲਰ ਪ੍ਰੈਸ 'ਚ ਕਰਦੇ ਰਹੇ, ਉੱਥੇ ਕਾਫੀ ਟੌਪ ਸੇਲਜ਼ਮੈਨਸ ਰਹੇ ਵੈਸੇ। ਤੇ ਪਰ ਬਾਅਦ 'ਚ ਫਿਰ ਮਤਲਬ ਟੀਵੀ ਦੇ ਫਿਰ ਸੇਲਜ਼ਮੈਨ ਰਹੇ, ਇੱਦਾਂ ਕਰਕੇ ਕਾਫੀ ਜੌਬਸ ਬਦਲੀਆਂ ਇਸੇ ਪ੍ਰੋਬਲਮ ਨਾਲ। ਜਿਵੇਂ ਫਿਰ ਐਂਡ 'ਚ ਮਤਲਬ ਅਸੀਂ ਆਪਣਾ ਹੀ ਫਿਰ ਮਤਲਬ ਜਦੋਂ ਇੰਟਰਵਿਊ ਦੇਣ ਜਾਣੀ ਤੇ ਪਹਿਲੇ ਪੁੱਛਣਾ ਤੇ ਕਹਿ ਦੇਣਾ ਫੋਨ ਦੇ ਉੱਤੇ ਵੀ ਕੰਮ ਹੈਗਾ, ਜਦੋਂ ਉੱਥੇ ਜਾਣਾ ਤੇ ਉਹਨਾਂ ਦੇਖ ਕੇ ਤੇ ਕਹਿ ਦੇਣਾ ਵੀ ਨਹੀਂ ਹੈਗਾ। ਰੇਸਿਜ਼ਮ। ਹਾਂਜੀ। ਰੇਸਿਜ਼ਮ Yeah. ਵੈਰੀ ਸੈਡ। ਤੇ ਫਿਰ ਅਸੀਂ ਐਂਡ ਦੇ ਉੱਤੇ ਅਸੀਂ ਆਪਣਾ ਹੀ ਫਿਰ ਸਟੋਰ ਖੋਲ੍ਹਿਆ ਸੀ। ਓਕੇ। ਹਾਂਜੀ। ਥੋੜਾ ਜਿਹਾ ਉਹਦੇ ਬਾਰੇ ਦੱਸਿਓ, ਤੁਸੀਂ ਕੀ ਸਟੋਰ ਖੋਲਿਆ, ਕੀ ਕਿਸ ਤਰ੍ਹਾਂ ਕੀਤਾ? ਸਟੋਰ ਫਿਰ ਅਸੀਂ ਆਪਣਾ ਉੱਥੇ ਗੈਸਟ ਹਾਊਸ ਦੇ ਵਿੱਚ, ਇਹਨਾਂ ਨੇ ਗੈਸਟ ਹਾਊਸ 'ਚ ਹੀ ਐਕਚੁਅਲੀ ਕੰਮ ਲੱਭਣ ਗਏ ਸੀ ਤੇ ਉੱਥੇ ਇੱਕ ਉਹਨੇ ਕਿਹਾ ਓਨਰ ਨੇ ਵੀ ਤੂੰ ਆ ਜਾ ਇੰਟਰਵਿਊ ਦੇਣ। ਤੇ ਇਹ ਇੰਟਰਵਿਊ ਦੇਣ ਜਦੋਂ ਗਏ ਤੇ ਕਹਿੰਦੇ ਅਸੀਂ ਆਲਰੇਡੀ ਕਿਸੇ ਨੂੰ ਰੱਖ ਲਿਆ। ਤੇ ਉਹਨਾਂ ਨੂੰ ਪਤਾ ਲੱਗ ਗਿਆ ਇਹਨਾਂ ਨੂੰ ਵੀ ਇਹ ਮੈਨੂੰ ਝੂਠ ਬੋਲਦਾ ਪਿਆ ਵੀ ਇਹਨੇ ਕੋਈ ਰੱਖਿਆ ਨਹੀਂ। ਇਹਨਾਂ ਨੇ ਫਿਰ ਵੁੱਡਵਰਡ ਸਟੋਰ ਹੁੰਦਾ ਸੀ ਗੈਸਟ ਹਾਊਸ। ਓਕੇ। ਇਹਨਾਂ ਵੁੱਡਵਰਡ ਸਟੋਰ ਤੇ ਜਾ ਕੇ ਉੱਥੇ ਫਿਰ ਲੋਕਲ ਫੋਨ ਤੋਂ ਫਿਰ ਪੈਸੇ ਪਾ ਕੇ ਫੋਨ ਕੀਤਾ। ਫਿਰ ਇਹਨਾਂ ਆਪਣਾ ਨਾਂ ਚੇਂਜ ਕਰਕੇ ਉਹਨੂੰ ਫੋਨ ਕੀਤਾ। ਉਹ ਗੋਰਾ ਸੀਗਾ ਜਿਹੜੇ ਕੋਲ ਕਹੀ ਸੀ ਜੌਬ? ਓਕੇ ਓਕੇ। ਹਾਂ। ਉਹ ਫਿਰ ਇਹਨਾਂ ਨੇ ਫਿਰ ਗੋਰਿਆਂ ਦਾ ਨਾਂ ਚੇਂਜ ਕਰਕੇ ਫੋਨ ਕੀਤਾ ਤੇ ਉਹਨੇ ਕਹਿਤਾ ਹੈਗੀ ਹੈ ਮੇਰੇ ਕੋਲ ਜੌਬ। ਪਕੜਾ ਗਿਆ ਉਹਦਾ ਤੇ ਹਾਂਜੀ। ਇਹ ਫਿਰ ਵਾਪਸ ਚਲੇ ਗਏ ਉੱਥੇ ਦੁਬਾਰਾ। ਤੇ ਉਹਨੇ ਕਿਹਾ ਵੀ ਮੈਂ ਤੈਨੂੰ ਹੁਣੇ ਤਾਂ ਕਿਹਾ ਵੀ ਮੇਰੇ ਕੋਲ ਮੈਂ ਰੱਖ ਲਿਆ ਕਿਸੇ ਨੂੰ। ਕਹਿੰਦਾ ਨਹੀਂ ਤੂੰ, ਇਹਨਾਂ ਨੇ ਫਿਰ ਕਿਹਾ ਤੂੰ ਨਹੀਂ, ਤੂੰ ਮੈਨੂੰ ਹੁਣੇ ਕਿਹਾ ਵੀ ਹੈਗੀ ਹੈ ਜੌਬ, ਵੀ ਮੈਂ ਤੈਨੂੰ ਨਾਂ ਚੇਂਜ ਕਰਕੇ ਫੋਨ ਕੀਤਾ। ਤੇ ਫਿਰ ਉਹਨੇ ਫਿਰ ਕਿਹਾ ਵੀ ਤੂੰ ਹਾਂ ਮੈਂ ਤੈਨੂੰ ਨਹੀਂ ਦਿੱਤਾ ਕੰਮ ਕਿਉਂਕਿ ਤੇਰੀ ਬਈ ਮੈਂ ਚਾਹੁੰਦਾ ਬਈ ਕੋਈ ਵੀ ਤੂੰ ਵਾਲ ਕਟਾ ਲਾ ਤੇ ਮੈਂ ਤੈਨੂੰ ਫਿਰ ਜੌਬ ਦਾਂਗਾ। ਇਹ ਕਹਿੰਦੇ ਤੇਰੀ ਜੌਬ ਕਰਕੇ ਮੈਂ ਵਾਲ ਨਹੀਂ ਕਟਾਣੇ ਆਪਣੇ। ਫਿਰ ਇਹਨਾਂ ਨੂੰ ਬਹੁਤ ਆਪਣੇ ਜਿੱਦਾਂ ਇਹਨਾਂ ਨੇ ਚੈਲੰਜ ਜਿਹਾ ਕਰ ਲਿਆ ਵੀ ਮੈਂ ਤੇਰੇ ਸਟੋਰ ਦੇ ਕੋਲ ਇੱਥੇ ਨੇੜੇ ਤੈਨੂੰ ਸਟੋਰ ਖੋਲ ਕੇ ਦਿਖਾਵਾਂਗਾ। ਮਤਲਬ ਆਪਣੇ ਆਪ ਨੂੰ ਇਹਨਾਂ ਨੇ ਜਿਸ ਤਰ੍ਹਾਂ ਕਾਫੀ ਏਦਾਂ ਸੀਗੇ ਨਾ। ਫਿਰ ਇਹਨਾਂ ਨੇ ਉੱਥੇ ਗੈਸਟ ਹਾਊਸ ਦੇ ਵਿੱਚ ਹੀ ਸਟੋਰ ਦੇਖਣਾ ਸ਼ੁਰੂ ਕਰ ਦਿੱਤਾ। ਫਿਰ ਉਹ ਕਿਸੇ ਇੱਕ ਸਟੋਰ ਸੀਗਾ ਕਿਸੇ ਡਾਕਟਰ ਦਾ ਸਟੋਰ ਸੀ ਤੇ ਉੱਥੇ ਉਹ ਲੇਡੀ ਨੂੰ ਬਿਠਾਉਂਦਾ ਹੁੰਦਾ ਸੀ, ਕਾਟਨ ਦੇ ਬਲਾਊਜ਼ ਵਗੈਰਾ ਦਾ ਫੈਸ਼ਨ ਸਟੋਰ ਸੀ। ਇਹਨਾਂ ਨੇ ਫਿਰ ਉਹਦੇ ਨਾਲ ਗੱਲ ਕੀਤੀ ਉਹ ਸਟੋਰ ਬਾਰੇ। ਫਿਰ ਇਹਨਾਂ ਨੇ ਰੋਜ਼ 1 ਮਹੀਨਾ ਪੂਰਾ ਉਹ ਸਟੋਰ ਵਾਲੇ ਕੋਲ ਜਾਂਦੇ ਰਹੇ ਵੀ ਤੂੰ ਵੇਚਦੇ ਆ ਵੀ ਤੇਰਾ ਕੰਮ ਕੁਮ ਤਾਂ ਹੈ ਨਹੀਂ ਤੇ ਤੂੰ ਬਈ ਮੈਨੂੰ ਤਾਂ ਲੋੜ ਹੈ ਬੜੀ ਤੇ ਏਦਾਂ, ਕਿਉਂਕਿ ਉਹਨੇ ਲੇਡੀ ਨੇ ਦੱਸ ਦਿੱਤਾ ਵੀ ਉਹ ਡਾਕਟਰ ਸਟੋਰ ਵੇਚਣਾ ਚਾਹੁੰਦਾ ਹੈ। ਓਕੇ। ਤੇ ਇਹ ਫਿਰ ਉਹਦੇ ਜਿੱਦਾਂ ਕਾਫੀ ਪਿੱਛੇ ਹੀ ਵੀ ਜਿਵੇਂ ਪੈ ਗਏ ਸਮਝ ਲਓ ਵੀ ਰੋਜ਼ ਪੁੱਛਣਾ ਕਰਨਾ। ਤੇ ਉਹ ਫਿਰ ਪੈਸੇ ਬਹੁਤ ਮੰਗਦਾ ਸੀ, ਸਾਡੇ ਕੋਲ ਪੈਸੇ ਇੰਨੇ ਹੈ ਨਹੀਂ ਸੀਗੇ। ਤੇ ਐਨੀਵੇ ਪਰ ਐਂਡ ਅਪ ਉਹਨੇ ਮੰਗਣੇ ਤੇ ਸ਼ੁਰੂ ਕੀਤੇ $20-25,000। ਓਕੇ। ਤੇ ਐਂਡ ਅਪ ਅਸੀਂ 5,000 ਕੇ 7,000 ਦੇ ਵਿੱਚ ਸਟੋਰ ਲਿਆ। ਓਕੇ, ਵੈਰੀ ਨਾਈਸ। ਤੇ ਰੋਜ਼ ਜਾ ਕੇ ਮਤਲਬ ਜਿੱਦਾਂ ਇਹਨਾਂ ਨੇ ਬਈ ਕਹਿਣਾ ਵੀ ਤੇਰਾ ਕੰਮ ਕੁਮ ਤਾਂ ਹੈ ਨਹੀਂ, ਤੂੰ ਮੈਨੂੰ ਦੇ ਦੇ, ਤੂੰ ਏਦਾਂ। ਫਿਰ ਉਸ ਕਿਰਾਏ ਤੇ ਸਟੋਰ ਸੀ ਲਿਆ ਅਸੀਂ $5,000-7,000 ਹੀ ਦੇ ਕੇ ਲੈ ਲਿਆ। ਫਿਰ ਇਹਨਾਂ ਨੇ ਉੱਥੋਂ ਹੀ ਸੋ ਕਿਸ ਚੀਜ਼ ਦਾ ਸਟੋਰ ਸੀਗਾ? ਅਸੀਂ ਕਾਟਨ ਦੇ ਬਲਾਊਜ਼ ਵੇਚਦੇ ਸੀ। ਕਾਟਨ ਦੇ ਬਲਾਊਜ਼ ਤੇ ਪੈਂਟਾਂ ਪੁੰਟਾਂ ਸਵੈਟਰ ਇਸ ਤਰ੍ਹਾਂ ਫੈਸ਼ਨ। ਬਈ ਉਦੋਂ ਗੈਸਟ ਹਾਊਸ ਦੇ ਵਿੱਚ ਬਹੁਤ ਟ੍ਰੈਂਡ ਸੀਗਾ ਬਈ ਇੰਡੀਅਨ ਵੇਅਰਸ ਆਉਂਦੇ ਸੀ ਨਾ। ਹਾਂਜੀ ਇੰਡੀਆ ਦੇ ਬਲਾਊਜ਼ ਤੇ ਇਸ ਤਰ੍ਹਾਂ ਉਹ ਕਾਟਨ। ਓਕੇ। ਹਾਂਜੀ। ਉਹ ਫਿਰ ਅਸੀਂ ਸਟੋਰ ਸ਼ੁਰੂ ਕੀਤਾ ਤੇ ਮੈਂ ਤੇ ਜੌਬ ਕਰਦੀ ਸੀ, ਮੈਨੂੰ ਨਰਸਿੰਗ ਦੀ ਜੌਬ ਮਿਲ ਗਈ। ਠੀਕ ਹੈ ਜੀ। ਵੈਂਕੂਵਰ ਦੇ ਵਿੱਚ ਹੀ? ਹਾਂਜੀ ਹਾਂਜੀ। ਫਿਰ ਉਹ ਸਟੋਰ ਸਾਡਾ ਬਹੁਤ ਜਿੱਦਣ ਪਹਿਲੇ ਦਿਨ ਅਸੀਂ ਖੋਲ੍ਹਿਆ ਤੇ ਸਾਨੂੰ ਯਾਦ ਹੈ ਵੀ ਮੈਨੂੰ ਯਾਦ ਹੈ ਵੀ ਸਾਡੀ $50 ਦੀ ਸੇਲ ਹੋਈ। ਅਸੀਂ $500 ਦਾ ਸਿਰਫ ਸਮਾਨ ਪਾਇਆ ਸੀ। ਤੇ ਮੇਰੇ ਹਸਬੰਡ ਕਹਿਣ ਲੱਗੇ, ਕਹਿੰਦੇ ਵੀ ਤੂੰ ਸਮਝ ਲੈ ਸਟੋਰ ਚੱਲ ਗਿਆ ਵੀ ਚੱਲੇਗਾ ਜ਼ਰੂਰ। ਤੇ ਉੱਥੋਂ ਫਿਰ ਸਾਡਾ ਸਟੋਰ ਮਤਲਬ ਬਹੁਤ ਬਿਜ਼ਨਸ ਸਾਡਾ ਮਤਲਬ ਉੱਥੇ ਵਧਿਆ ਕਾਫੀ। ਮੈਨੂੰ ਮਤਲਬ ਐਂਡ ਅਪ ਜੌਬ ਛੱਡਣੀ ਪਈ। ਓਕੇ। ਫਿਰ ਤੁਸੀਂ ਵੀ ਉੱਥੇ ਜੁਆਇਨ ਕਰ ਲਿਆ ਬਿਜ਼ਨਸ? ਫਿਰ ਮੈਂ ਇਹਨਾਂ ਨੂੰ ਜੁਆਇਨ ਕੀਤਾ। ਵੈਰੀ ਨਾਈਸ। ਕਿਉਂਕਿ ਮਤਲਬ ਇਹਨਾਂ ਨੂੰ ਇਹ ਕਹਿੰਦੇ ਸੀ ਰੋਜ਼ ਮੈਨੂੰ ਕਹਿਣਾ ਕਰਨਾ ਵੀ ਨਹੀਂ ਤੂੰ ਛੱਡ, ਇੱਥੇ ਬਹੁਤ ਰਸ਼ ਪੈ ਜਾਂਦਾ ਏਦਾਂ। ਫਿਰ ਮੈਂ ਕੰਮ 4-5 ਸਾਲ ਮੈਂ ਕੀਤਾ ਕੰਮ। 3-4 ਸਾਲ ਬਾਅਦ ਫਿਰ ਮੈਂ ਛੱਡ ਦਿੱਤਾ। ਫਿਰ ਵਿੱਚ ਬੱਚੇ ਹੋ ਗਏ, ਬੱਚੇ
ਬੇਟੀ ਹੋਈ, ਫਿਰ ਉਸ ਤੋਂ ਬਾਅਦ ਫਿਰ ਬੇਟਾ ਹੋਇਆ, ਤੇ ਫਿਰ ਉਹ ਉਹਨਾਂ ਨੂੰ ਸਟੋਰ ਤੇ ਛੋਟੀ ਨੂੰ ਇਹਨੂੰ ਲੈ ਕੇ ਜਾਂਦੀ ਰਹੀ ਮੈਂ ਨਾਲ। ਓਕੇ, ਵੈਰੀ ਨਾਈਸ। ਤੇ ਉੱਥੇ ਹੀ ਫਿਰ ਇਹਨੂੰ ਰੱਖਣਾ ਕਰਨਾ ਤੇ ਨਾਲ ਮਤਲਬ ਸਟੋਰ ਤੇ ਕੰਮ ਕਰਨਾ। ਤੇ ਬਾਅਦ ਚ ਫਿਰ ਬੇਬੀ ਸਿਟਿੰਗ ਤੇ ਵੀ ਛੱਡਣੇ ਪਏ, ਮਤਲਬ ਛੱਡੇ ਬੱਚੇ। ਤੇ ਪਰ ਉੱਥੇ ਫਿਰ ਮੈਂ ਕਾਫੀ ਸਾਲ ਫਿਰ ਉੱਥੇ 5-7 ਸਾਲ ਮੇਰੇ ਖਿਆਲ 7-8 ਸਾਲ ਹੀ ਮੈਂ ਸਟੋਰ ਤੇ ਕੰਮ ਕਰਦੀ। ਫਿਰ ਅਸੀਂ ਉਸ ਤੋਂ ਬਾਅਦ ਵੱਡਾ ਸਟੋਰ ਕਰ ਲਿਆ ਉੱਥੇ ਹੀ, ਸੇਮ ਥਾਂ ਤੇ? ਹਾਂਜੀ, ਸਾਹਮਣੇ ਵਾਲੀ ਸਾਈਡ ਤੇ ਕਰ ਲਿਆ। ਹਾਂਜੀ, ਫਿਰ ਅਸੀਂ ਕਾਫੀ ਸਾਲ ਉਹ ਕੰਮ ਕੀਤਾ। ਫਿਰ ਮੈਂ ਵਾਪਸ ਮਤਲਬ ਮੇਰੇ ਖਿਆਲ 7-8 ਸਾਲ ਹੀ ਮੈਂ ਵਿੱਚੋਂ ਕੰਮ ਨਹੀਂ ਕੀਤਾ। ਫਿਰ ਜਦੋਂ ਬੱਚੇ ਥੋੜੇ ਵੱਡੇ ਹੋ ਗਏ, ਸਕੂਲ ਜਾਣ ਲੱਗ ਪਏ, ਜੀ ਬੇਟੀ ਛੋਟੀ ਸੀ, ਫਿਰ ਮੈਂ ਵਾਪਸ ਆਪਣੀ ਬਿਜ਼ਨਸ ਥੋੜਾ ਜਿਹਾ ਉਦੋਂ ਡਾਊਨ ਜਾਣਾ ਸ਼ੁਰੂ ਹੋ ਗਿਆ, ਨਾਲੇ ਸਾਰਾ ਦਿਨ ਉੱਥੇ ਰਹਿਣਾ ਪੈਂਦਾ ਸੀ। ਤੇ ਫਿਰ ਮੈਂ ਸੋਚਿਆ ਵੀ ਨਹੀਂ, ਮੈਂ ਆਪਣੀ ਜੌਬ ਹੀ ਵਾਪਸ ਜਾਣਾ ਹੈ। ਤੇ ਇਹਨਾਂ ਨੇ ਫਿਰ ਮੇਰੇ ਹਸਬੰਡ ਨੇ ਸੋਚਿਆ ਵੀ ਮੈਂ ਹੋਲਸੇਲ ਦਾ ਕੰਮ ਕਰਨਾ ਸਿਰਫ, ਬਈ ਰਿਟੇਲ ਨਾਲ। ਹਾਂਜੀ ਹਾਂਜੀ। ਤੇ ਫਿਰ ਅਸੀਂ ਹੋਲਸੇਲ ਨਾਲ ਕਰਦੇ ਸੀ ਆਲਰੇਡੀ। ਓਕੇ, ਫਿਰ ਬਟ ਜ਼ਿਆਦਾ ਤੁਸੀਂ ਵਧਾਤਾ ਹੋਲਸੇਲ ਵਾਲਾ, ਰਿਟੇਲ ਘੱਟ ਕਰਤਾ। ਇੰਡੀਆ ਤੋਂ ਮਾਲ ਮੰਗਾਈਦਾ ਸੀ, ਇੰਡੀਆ ਤੋਂ ਇੰਪੋਰਟ ਕਰੀਦਾ ਸੀ। ਫਿਰ ਉਸ ਤੋਂ ਬਾਅਦ ਅਸੀਂ ਹੋਲਸੇਲ ਦਾ ਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ, ਤੇ ਮੈਂ ਆਪਣੀ ਜੌਬ ਵਾਪਸ ਨਾਈਟ ਸ਼ਿਫਟ ਸ਼ੁਰੂ ਕਰ ਲਈ। ਓਕੇ, ਕਿਉਂਕਿ ਬੱਚੇ ਫਿਰ ਸਵੇਰੇ ਘਰ ਹੋਈਦਾ ਸੀ, ਤੇ ਇਸ ਤਰ੍ਹਾਂ ਨਾਈਟ ਸ਼ਿਫਟ ਸ਼ੁਰੂ ਕੀਤੀ। ਕਿਉਂਕਿ 3 ਬੱਚੇ ਸੀ, ਤਿੰਨਾਂ ਨੇ ਫਿਰ ਕਾਫੀ ਕੀਤਾ ਏਦਾਂ ਸਟਰਗਲ, ਰਾਤੀ ਸਵੇਰੇ ਜਾਗਣਾ। ਹਾਂ, ਟਾਈਮ ਮੈਨੇਜਮੈਂਟ ਕਾਫੀ ਡਿਫਿਕਲਟ ਹੋ ਜਾਂਦੀ ਹੈ ਬੱਚਿਆਂ ਨਾਲ। ਹਾਂਜੀ, ਫਿਰ ਉਸ ਤੋਂ ਬਾਅਦ ਪੱਕੀ ਡੇ ਸ਼ਿਫਟ ਲਈ। ਫਿਰ ਮੈਂ 27-28 ਸਾਲ ਡੇ ਸ਼ਿਫਟ ਹੀ ਕੀਤੀ ਹੈ। ਓਕੇ। ਹਾਂਜੀ, ਜਿੱਦਾਂ ਤੁਸੀਂ ਦੱਸਿਆ ਕਿ ਜਿੱਦਾਂ ਤੁਹਾਡੇ ਹਸਬੰਡ ਨੂੰ ਕਾਫੀ ਡਿਸਕ੍ਰਿਮੀਨੇਸ਼ਨ ਫੇਸ ਕਰਨੀ ਪਈ ਸੀ ਜਦੋਂ ਜੌਬ ਹੰਟ ਕਰਦੇ ਸੀਗੇ, ਤੁਹਾਨੂੰ ਵੀ ਕਰਨੀ ਪਈ ਸੀ? ਲਾਈਕ ਤੁਹਾਡੇ ਵਰਕ ਪਲੇਸ ਤੇ ਵੀ ਇਦਾਂ ਦੀ ਪ੍ਰੋਬਲਮ ਹੁੰਦੀ ਸੀਗੀ ਡਿਸਕ੍ਰਿਮੀਨੇਸ਼ਨ? ਮੈਨੂੰ ਇਸ ਕਰਕੇ ਪਈ ਸੀ, ਉਂਝ ਨਹੀਂ ਸੀ ਪਈ, ਮੈਨੂੰ ਇਸ ਕਰਕੇ ਕਰਨੀ ਪਈ ਸੀ। ਉਹ ਕਹਿੰਦੇ ਸੀ ਤੂੰ ਨਵੀਂ ਇੰਡੀਆ ਤੋਂ ਆਈ ਹੈ, ਇਹ ਸੁਣ ਕੇ ਹੀ ਉਹ ਕਹਿੰਦੇ ਸੀ ਵੀ ਨਹੀਂ ਜੀ ਤੁਸੀਂ ਬਈ ਤੂੰ ਪਹਿਲੇ ਐਗਜ਼ਾਮ ਦੇ, ਤੈਨੂੰ ਦੁਬਾਰਾ ਨਰਸਿੰਗ ਕਰਨੀ ਪਏਗੀ, ਤੈਨੂੰ ਇਹ ਕਰਨਾ ਪਏਗਾ, ਤੈਨੂੰ ਉਹ ਕਰਨਾ ਪਏਗਾ। ਇਸ ਤਰ੍ਹਾਂ ਕਾਫੀ ਮੈਨੂੰ ਯਾਦ ਹੈ, ਮੈਂ ਪਹਿਲੀ ਵਾਰੀ ਏਜੰਸੀ ਦੇ ਵਿੱਚ ਗਈ ਸੀ, ਤੇ ਏਜੰਸੀ ਵਾਲੇ ਨੇ ਮੈਨੂੰ ਇੱਦਾਂ ਹੀ ਜਿੱਦਾਂ ਬਹੁਤ ਰੂਡਲੀ, ਜਿਵੇਂ ਉਹ ਤੂੰ ਨਰਸ ਹੁਣੇ ਆਈ ਹੈ, ਤੈਨੂੰ ਨਹੀਂ ਜੌਬ ਮਿਲਣੀ, ਇੱਦਾਂ। ਤੇ ਮੇਰੀਆਂ ਅੱਖਾਂ ਦੇ ਵਿੱਚ ਜਿੱਦਾਂ ਟੀਅਰਸ ਆ ਗਏ, ਤੇ ਮੈਂ ਜਦੋਂ ਥੱਲੇ ਪੌੜੀਆਂ ਉਤਰ ਕੇ ਜਦੋਂ ਥੱਲੇ ਆਈ, ਤੇ ਮੈਨੂੰ ਕਹਿੰਦੇ ਕੀ ਹੋਇਆ? ਮੈਂ ਕਿਹਾ ਇਸ ਤਰ੍ਹਾਂ ਮੈਂ ਮੈਨੂੰ ਨਹੀਂ ਜੌਬ ਮਿਲਣੀ। ਮੈਂ ਵੀ ਆਗੂ ਜਿਵੇਂ, ਇਹ ਮੈਨੂੰ ਕਹਿੰਦੇ ਉਹਨੇ ਤੈਨੂੰ ਕਿਹਾ ਨਾ ਤੈਨੂੰ ਜੌਬ ਨਹੀਂ ਮਿਲਣੀ, ਤੈਨੂੰ ਮਿਲੇਗੀ ਜੌਬ, ਤੂੰ ਉਹਦੀ ਗੱਲ ਨਹੀਂ ਲੈਣੀ। ਮਤਲਬ ਹੀ ਰੀਲੀ ਲਾਈਕ ਪੁਸ਼ ਮੀ। ਹਾਂ, ਨਹੀਂ ਤਾਂ ਬੜੀ ਚੰਗੀ ਗੱਲ ਹੈ ਬਈ ਤੂੰ ਇਹ ਤੈਨੂੰ ਉਹਨੇ ਕਿਹਾ ਤੈਨੂੰ ਇੰਗਲਿਸ਼ ਆਉਂਦੀ ਹੈ, ਤੈਨੂੰ ਪਤਾ ਹੈ ਬਈ ਇੰਗਲਿਸ਼ ਚ, ਕਿਉਂਕਿ ਕੋਰਸ ਤਾਂ ਸਾਡਾ ਇੰਗਲਿਸ਼ ਚ ਹੀ ਹੁੰਦਾ ਸੀ। ਹਾਂਜੀ ਹਾਂਜੀ। ਤੇ ਇਹ ਮੈਨੂੰ ਕਹਿੰਦੇ ਤੈਨੂੰ ਆਉਂਦੀ ਹੈ ਨਾ, ਤੈਨੂੰ ਤਾਂ ਪਤਾ ਨਹੀਂ ਤੈਨੂੰ ਆਉਂਦੀ ਹੈ, ਵੀ ਨਹੀਂ ਤੂੰ ਜਾ ਇੰਟਰਵਿਊ ਦੇਣ। ਸੋ ਇਹਨਾਂ ਨੇ ਮੈਨੂੰ ਬਹੁਤ ਇਕੱਲਿਆਂ ਭੇਜਣਾ ਕਰਨਾ, ਬਸ ਸਮਝਾ ਕੇ ਕਹਿਣਾ ਨਹੀਂ ਮੈਂ ਵੀ ਨਹੀਂ ਤੇਰੇ ਨਾਲ ਜਾਣਾ, ਤੂੰ ਜਾ ਆਪਣੇ ਆਪ ਤੋਂ ਸਾਰਾ ਕੁਝ ਸਿੱਖੇਂਗੀ। ਮਤਲਬ ਬਹੁਤ ਇਹਨਾਂ ਨੇ ਫੋਨ ਲੈ ਜਾ, ਜਿੱਥੋਂ ਵੀ ਹੋਏਗਾ ਮੈਨੂੰ ਪੈਸੇ ਪਾ ਕੇ ਮੈਨੂੰ ਫੋਨ ਕਰ ਲਈ, ਤੇ ਮੈਂ ਤੈਨੂੰ ਆਣ ਕੇ ਪਿਕ ਕਰ ਲਾਂਗਾ ਜੇ ਤੈਨੂੰ ਰਸਤਾ ਨਹੀਂ ਲੱਭੇਗਾ। ਬੜੀ ਚੰਗੀ ਗੱਲ ਹੈ। ਕਾਫੀ ਜਿੱਦਾਂ ਇਹਨਾਂ ਨੇ ਮੈਨੂੰ ਬਈ ਸਾਥ ਦਿੱਤਾ। ਹਾਂਜੀ, ਸਾਥ ਦਿੱਤਾ ਇਸ ਤਰ੍ਹਾਂ। ਤੇ ਫਿਰ ਉਸ ਤੋਂ ਬਾਅਦ ਤਾਂ ਫਿਰ ਜਦੋਂ ਮਿਲ ਗਈ ਕੰਮ, ਇੱਕ ਵਾਰੀ ਮਿਲ ਗਿਆ, ਫਿਰ ਉਸ ਤੋਂ ਬਾਅਦ ਤਾਂ ਮੈਂ 2 ਜੌਬਸ ਵੀ ਕਰਦੀ ਰਹੀ ਹਾਂ, ਫਿਰ ਮਿਲ ਗਿਆ ਕੰਮ। ਹਾਂਜੀ। ਤੇ ਥੋੜਾ ਜਿਹਾ ਮੈਨੂੰ ਦੱਸੋ ਜਿੱਦਾਂ ਕਮਿਊਨਿਟੀ ਲਾਈਫ ਬਾਰੇ, ਜਿੱਦਾਂ ਤੁਸੀਂ ਦੱਸਿਆ ਪੰਜਾਬੀ ਕਮਿਊਨਿਟੀ ਕਾਫੀ ਛੋਟੀ ਸੀਗੀ, ਤੇ ਸੋਸ਼ਲਾਈਜ਼ ਕਰਨ ਲਈ ਜਿੱਦਾਂ ਕੀ ਕਰਦੇ ਸੀ ਕਮਿਊਨਿਟੀ ਵਾਲੇ? ਇਕੱਠੇ ਹੁੰਦੇ ਸੀਗੇ ਵੀਕਐਂਡਸ ਤੇ ਜਾਂ? ਸੋਸ਼ਲਾਈਜ਼ ਕਰਨ ਲਈ ਇੱਕ ਗੁਰਦੁਆਰਾ ਸੀਗਾ, ਹਾਂਜੀ, ਤੇ ਉੱਥੇ ਹੀ ਜਾਈਦਾ ਸੀ, ਤੇ ਜਾਂ ਮੂਵੀ ਥੀਏਟਰ ਸੀ ਇੱਕ। ਓਕੇ। ਤੇ ਬਸ ਉੱਥੇ ਬਈ ਮੂਵੀ ਵੀਕਐਂਡ ਤੇ ਲੱਗਦੀ ਸੀ, ਤੇ ਹਿੰਦੀ ਮੂਵੀ ਸੀ? ਹਾਂਜੀ, ਹਿੰਦੀ ਮੂਵੀ ਲੱਗਦੀਆਂ ਸੀ। ਤੇ ਬਸ ਉਹ ਦੇਖਣ ਜਾਈਦਾ ਸੀ, ਤੇ ਜਾਂ ਬਸ ਵਾਕ ਕਰਕੇ, ਕਿਉਂਕਿ ਉਦੋਂ ਪੈਸਿਆਂ ਦਾ ਵੀ ਥੋੜਾ ਹੁੰਦਾ ਸੀ ਸਟਾਰਟ 'ਚ, ਅਸੀਂ ਬਹੁਤ ਵਾਕ ਕਰਕੇ ਡਾਊਨਟਾਊਨ ਚੱਲ ਜਾਣਾ, ਉੱਥੇ ਘੁੰਮ ਫਿਰ ਕੇ ਆਉਣਾ। ਪਰ ਆਪਣੀ ਕਮਿਊਨਿਟੀ ਲਈ ਜਾਣ ਲਈ ਬਹੁਤ ਸਟਰਗਲ ਕਰਨਾ ਪੈਂਦਾ, ਮਤਲਬ ਸੋਚਣਾ ਪੈਂਦਾ ਸੀ ਵੀ ਕਿੱਥੇ ਜਾਈਏ, ਵੀ ਕਿਹਦੇ ਨਾਲ ਗੱਲ ਕਰੀਏ। ਜਿਵੇਂ ਸ਼ੁਰੂ ਤੇ ਆਣ ਕੇ ਬਹੁਤ ਇੱਦਾਂ, ਜਿਹੜੇ ਆਪਣੇ ਪੁਰਾਣੇ ਲੋਕੀ ਆਏ ਸੀ ਉਹ ਵੀ ਨਹੀਂ ਸੀ, ਬਹੁਤ ਜ਼ਿਆਦਾ ਕਈ ਨਹੀਂ ਸੀ ਕਰਦੇ ਤੁਹਾਡੇ ਨਾਲ। ਜਦੋਂ ਉਹਨਾਂ ਨੂੰ ਪਤਾ ਲੱਗਦਾ ਸੀ ਨਾ ਇਹ ਵਿਜ਼ਟਰ ਆਏ ਆ, ਕੋਈ ਨਵੇਂ ਬੰਦੇ ਆਏ ਆ, ਤੇ ਉਹ ਅਵਾਇਡ ਕਰਦੇ ਸੀ ਤੁਹਾਨੂੰ। ਏਦਾਂ ਕਿਉਂ? ਤੁਹਾਨੂੰ ਕਿਉਂ ਲੱਗਦਾ ਕਿ ਏਦਾਂ ਕਿਉਂ ਕਰਦੇ ਸੀ? ਆਈ ਡੋਨਟ ਨੋ ਕਿਉਂ ਕਰਦੇ ਸੀ, ਜਿੱਦਾਂ ਉਹਨਾਂ ਨੂੰ ਲੱਗਦਾ ਸੀ ਕਿ ਕੰਪੀਟੀਸ਼ਨ ਵਧ ਗਿਆ ਹੈ, ਉਹਨਾਂ ਨੂੰ ਲੱਗਦਾ ਸੀ। ਹਾਂ, ਇੰਜ। ਤੇ ਕਾਫੀ ਈਵਨ ਅਸੀਂ ਪੰਜਾਬੀਆਂ ਦੇ ਘਰ ਚ ਰਹਿੰਦੇ ਸੀ,
ਤੇ ਮੈਂ ਨਵੀਂ ਆਈ ਸੀ ਤੇ ਉਹਨਾਂ ਵੀ ਜਿਵੇਂ, ਨਹੀਂ ਤੇ ਬੰਦਾ ਕਹਿੰਦਾ ਵੀ ਨਵਾਂ ਆਇਆ ਬੰਦਾ, ਤੇ ਉਹ ਵੀ ਜਿਵੇਂ ਬਸ ਵੀ ਅਸੀਂ ਪੁਰਾਣੇ ਆਏ ਹੋਏ ਆ ਤੇ ਜਿਵੇਂ ਅਸੀਂ ਪਤਾ ਨਹੀਂ ਬਾਈ ਕੀ ਹੈਗੇ ਆ। ਉਦੋਂ ਕਾਫੀ ਇਸ ਤਰ੍ਹਾਂ ਸੀ, ਪਰ ਸਾਰੇ ਨਹੀਂ ਸੀ ਇੰਜ, ਕਈ ਫੈਮਿਲੀਜ਼ ਬਹੁਤ ਅੱਛੀਆਂ ਵੀ ਸੀ, ਬਟ ਮੈਜੋਰਿਟੀ ਤੁਸੀਂ ਕਹਿ ਰਹੇ ਕਿ ਮੈਜੋਰਿਟੀ ਇਦਾਂ ਸੀ, ਬਹੁਤੇ ਨਹੀਂ ਸੀ ਇਦਾਂ ਬੁਲਾ ਕੇ। ਤੇ ਕਈ ਫਿਰ ਕਹਿੰਦੇ ਹੁੰਦੇ ਸੀ ਵੀ ਨਹੀਂ ਤੁਸੀਂ ਸਾਡੇ ਵੱਲ ਆ ਜਾਣਾ ਇਦਾਂ। ਤੇ ਫਿਰ ਮੈਂ ਆਪਣੇ ਹਸਬੈਂਡ ਨੂੰ ਕਹਿਣਾ ਵੀ ਕਰਨਾ, ਮੈਂ ਕਹਿਣਾ ਚਲੋ ਚੱਲੀਏ, ਵੀ ਮੇਰਾ ਦਿਲ ਕਰਦਾ ਕਿਸੇ ਨਾਲ, ਕਹਿਣਾ ਨਹੀਂ ਇੱਥੇ ਰੋਜ਼ ਇੰਜ ਨਹੀਂ ਕੋਈ ਜਾਂਦਾ ਭਾਈ, ਤੇ ਇਸ ਤਰ੍ਹਾਂ ਨਹੀਂ ਜਾ ਸਕੀਦਾ ਬਈ ਏਦਾਂ। ਪਰ ਮੈਨੂੰ ਲੱਗਦਾ ਹੁੰਦਾ ਸੀ ਵੀ ਤੁਸੀਂ ਕਿਸੇ ਨਾਲ ਗੱਲਬਾਤ ਜਿਵੇਂ, ਤੇ ਮੈਂ ਤੇ ਕਈ ਵਾਰੀ ਉਦੋਂ ਡੋਰ ਟੂ ਡੋਰ ਸੇਲਸਮੈਨ ਹੁੰਦੇ ਸੀ ਤੇ ਮੈਂ ਨਾਲ ਚੱਲ ਜਾਂਦੀ ਸੀ, ਤੇ ਕੀ ਚੀਜ਼ ਗੱਲ ਹੋ ਜਾਏ ਕਿਸੇ ਦੇ ਨਾਲ, ਹਾਂਜੀ ਮੈਂ ਇਹਨਾਂ ਨਾਲ ਵੀ ਚਲੀ ਜਾਣਾ, ਤੇ ਕਈ ਵਾਰੀ ਮੈਂ ਕਾਰ 'ਚ ਹੀ ਬੈਠਣਾ ਤੇ ਇਹਨਾਂ ਨੇ ਆਪਣੀ ਸੇਲ ਸੁਲ ਕਰਕੇ ਆ ਜਾਣਾ, ਮਤਲਬ ਟਾਈਮ ਪਾਸ ਕਰਨਾ। ਹਾਂਜੀ ਹਾਂਜੀ। ਪਰ ਕਾਫੀ ਸ਼ੁਰੂ ਤੇ ਕਾਫੀ 1 ਸਾਲ ਕੋ ਮਤਲਬ ਕਾਫੀ ਨਹੀਂ ਦਿਲ ਲੱਗਾ, ਪਰ ਜਦੋਂ ਜੌਬਸ ਵਗੈਰਾ ਮਿਲ ਗਈਆਂ ਤੇ ਫਿਰ ਉਸ ਤੋਂ ਬਾਅਦ ਬਈ ਠੀਕ ਹੋ ਗਿਆ ਸੀਗਾ। ਪਰ ਆਪਣੀ ਕਮਿਊਨਿਟੀ ਦਾ ਤੇ ਬਸ ਇੰਜ ਹੀ ਸੀ, ਮਤਲਬ 74 75 ਤੋਂ ਬਾਅਦ ਮਤਲਬ ਫਿਰ ਵੀ ਕਾਫੀ ਕਮਿਊਨਿਟੀ ਆਪਣੀ, ਕਿਉਂਕਿ 72 ਚ ਕਾਫੀ ਲੋਕੀ ਨਵੇਂ ਆਏ। ਹਾਂਜੀ ਹਾਂਜੀ ਹਾਂਜੀ। 72 ਫਿਰ ਥੋੜਾ ਜਿਹਾ ਜਿਵੇਂ ਹੋ ਗਿਆ ਸੀ, ਪਰ ਪਹਿਲੇ ਜਿੱਦਾਂ ਸੀਗਾ ਇਦਾਂ ਬਈ ਨਹੀਂ ਸੀ ਦਿਲ ਲੱਗਦਾ, ਵੀ ਲੋਕੀ ਨਹੀਂ ਸੀ ਮਿਲਦੇ ਜ਼ਿਆਦਾ, ਇਦਾਂ ਬਈ ਘੱਟ ਸੀਗੇ ਲੋਕੀ, ਕਮਿਊਨਿਟੀ 'ਚ ਘੱਟ ਸੀਗੀ। ਹਾਂਜੀ। ਤੇ ਜਿੱਦਾਂ ਇੰਡੀਅਨ ਫੈਸਟੀਵਲਸ ਕਰਦੇ ਹੁੰਦੇ ਸੀ ਕਿ ਸੈਲੀਬ੍ਰੇਟ, ਜਿੱਦਾਂ ਦੀਵਾਲੀ, ਵਿਸਾਖੀ? ਕੋਈ ਖਾਸ ਨਹੀਂ ਸੀ ਉਦੋਂ, ਇਹ ਸਭ ਕੁਝ ਬਾਅਦ 'ਚ ਸ਼ੁਰੂ ਹੋਇਆ। ਹਾਂਜੀ, ਉਦੋਂ ਕੁਝ ਖਾਸ ਨਹੀਂ ਸੀ, ਬਸ ਵੱਧ ਤੋਂ ਵੱਧ ਮੂਵੀ ਦੇਖ ਆਓ, ਹਾਂਜੀ, ਤੇ ਜਾਂ ਤੁਸੀਂ ਗੁਰਦੁਆਰੇ ਚਲ ਜਾਓ। ਗੁਰਦੁਆਰਾ ਵੀ ਉਦੋਂ ਪਹਿਲੇ ਡਾਊਨਟਾਊਨ ਹੁੰਦਾ ਸੀ, ਓਕੇ, ਤੇ ਉੱਥੋਂ ਬਿਲਡਿੰਗ ਜਿਹੜੀ ਬਦਲ ਕੇ ਰੋਸ ਸਟਰੀਟ, ਤੇ ਜਾਂ ਫਿਰ ਉਹ ਗੁਰਦੁਆਰਾ ਸੀਗਾ 11th ਐਵਨਿਊ ਤੇ, ਓਕੇ, ਹਾਂਜੀ ਹਾਂਜੀ ਹਾਂਜੀ, ਦੂਜਾ ਗੁਰਦੁਆਰਾ 11th। ਫਿਰ ਅਸੀਂ ਉਹ 11th ਐਵਨਿਊ ਵਾਲੇ ਗੁਰਦੁਆਰੇ 'ਚ, ਉਹ 73 74 'ਚ ਸੀਗਾ, ਠੀਕ ਹੈ ਜੀ, ਉੱਥੇ ਅਸੀਂ ਜਾਂਦੇ ਸੀ। ਉੱਥੇ ਲੋਕੀ ਮਤਲਬ ਤੁਹਾਨੂੰ ਮਿਲ ਪੈਂਦੇ ਸੀ, ਫਿਰ ਨਵੇਂ ਕਾਫੀ ਲੋਕੀ ਆਏ ਸੀ। ਹਾਂਜੀ, ਜਦੋਂ ਨਵੇਂ ਲੋਕੀ ਆਉਣ ਸ਼ੁਰੂ ਹੋਏ ਨਾ, ਹਾਂਜੀ ਹਾਂਜੀ, ਉਸ ਗੁਰਦੁਆਰੇ ਵੀ ਫਿਰ ਕਾਫੀ ਆਉਂਦੇ ਸੀ, ਓਕੇ। ਫਿਰ ਉੱਥੇ ਸਾਨੂੰ ਬਈ ਲੋਕੀ ਮਿਲਣੇ ਸ਼ੁਰੂ ਹੋਏ, ਜਿਵੇਂ 74 75 'ਚ ਫਿਰ ਕਮਿਊਨਿਟੀ ਵੱਧ ਗਈ ਸੀ। ਹਾਂ, ਫਿਰ ਲੋਕੀ ਆ ਮਿਲਣਾ ਜੁਲਣਾ ਸ਼ੁਰੂ ਜਿੱਦਾਂ ਕਾਫੀ ਹੋ ਗਿਆ ਸੀਗਾ। ਪਰ ਪਹਿਲੇ ਸ਼ੁਰੂ ਤੋਂ ਜਦੋਂ ਆਏ ਸੀ ਉਦੋਂ ਫੀਲ ਹੋਇਆ ਸੀ। ਨਹੀਂ, ਦੈਟਸ ਵੈਰੀ ਟਫ, ਕਾਫੀ ਟਫ ਟਾਈਮਸ ਕਿਤੇ ਤੁਸੀਂ ਫੇਸ, ਕਾਫੀ ਟਫ ਟਾਈਮ ਸੀ। ਹਾਂਜੀ, ਉਧਰੋਂ ਜੌਬ ਦਾ ਸੀ, ਉਧਰੋਂ ਮਤਲਬ ਜੌਬਸ ਲਈ ਸਪੈਸ਼ਲੀ ਕੰਮ ਤਾਂ ਬਹੁਤ ਟਫ ਸੀ ਸ਼ੁਰੂ ਤੋਂ। ਤੇ ਮੈਨੂੰ ਥੋੜਾ ਜਿਹਾ ਇਹ ਵੀ ਦੱਸਿਓ, ਜਿੱਦਾਂ ਜਿਹੜੀ ਪੰਜਾਬੀ ਕਮਿਊਨਿਟੀ ਸੀਗੀ ਇੱਥੇ, ਉਹਨਾਂ ਦੇ ਸੰਬੰਧ ਕਿਸ ਤਰ੍ਹਾਂ ਦੇ ਸੀਗੇ ਬਾਕੀ ਕਮਿਊਨਿਟੀਜ਼ ਨਾਲ, ਜਿੱਦਾਂ ਕਹਿ ਲਓ ਗੋਰਿਆਂ ਨਾਲ, ਜਾਂ ਫਿਰ ਜਿਹੜੇ ਐਬੋਰੀਜਨਲਸ ਨੇ ਉਦੋਂ ਸੀਗੇ ਉਹਨਾਂ ਦੇ ਵੈਂਕੂਵਰ ਏਰੀਆ ਦੇ ਵਿੱਚ? ਠੀਕ ਸੀਗੇ ਵੈਸੇ ਸਭ, ਓਕੇ, ਹਾਂਜੀ, ਏਦਾਂ ਕੋਈ ਪ੍ਰੋਬਲਮਸ ਨਹੀਂ ਸੀਗੀਆਂ? ਏਦਾਂ ਨਹੀਂ ਸੀ ਪ੍ਰੋਬਲਮ, ਡਿਸਕ੍ਰਿਮੀਨੇਸ਼ਨ ਤਾਂ ਹੈਗੀ ਸੀ ਵੈਸੇ, ਹਾਂਜੀ ਹਾਂਜੀ, ਮਤਲਬ ਕਾਫੀ ਕਈ ਲੋਕੀ ਕਰਦੇ ਹੀ ਸੀਗੇ, ਪਰ ਕੋਈ ਇੰਨਾ ਜ਼ਿਆਦਾ ਨਹੀਂ ਸੀ ਹੈਗਾ, ਮਤਲਬ ਡਿਸਕ੍ਰਿਮੀਨੇਸ਼ਨ ਸੀਗੀ ਦੇਰ ਵਾਸਤੇ, ਉਹ ਇੰਝ ਨਹੀਂ ਸੀ ਵੀ ਕੋਈ ਤੁਹਾਨੂੰ ਵੇਖ ਕੇ ਏਦਾਂ ਕੋਈ ਬਈ ਤੁਹਾਡੇ ਨਾਲ ਕੋਈ ਬੁਰਾ ਸਲੂਕ ਕਰਦਾ ਜਾਂ ਕੁਛ ਇਸ ਤਰ੍ਹਾਂ ਨਹੀਂ ਸੀ, ਉਸ ਤਰ੍ਹਾਂ ਨਹੀਂ ਸੀ, ਓਕੇ। ਉੱਦਾਂ ਤੁਸੀਂ ਉਹਨਾਂ ਨੂੰ ਹੈਲੋ ਕਰਦੇ ਸੀ, ਆਨ ਨੇਬਰਸ, ਤਾਂ ਠੀਕ ਸੀਗੇ ਮਤਲਬ, ਤੇ ਪਰ ਇਹ ਨਹੀਂ ਸੀ ਹੈਗਾ ਬਈ, ਪਰ ਕੰਮ ਦੇ ਮਾਮਲੇ 'ਚ ਸੀਗੀ ਡਿਸਕ੍ਰਿਮੀਨੇਸ਼ਨ ਸ਼ੁਰੂ ਤੇ ਬਈ, ਉਹ ਤਾਂ ਸੀਗੀ, ਕਿਉਂਕਿ ਉਹ ਪ੍ਰੈਫਰ ਕਰਦੇ ਸੀ ਜਿਹੜਾ, ਨਾਲੇ ਇਹ ਸਪੈਸ਼ਲੀ ਨਵਾਂ ਸੁਣ ਕੇ ਤੇ ਬਹੁਤ ਉਹਨਾਂ ਨੂੰ ਹੁੰਦਾ ਹੀ ਸੀ ਬਈ ਪਤਾ ਨਹੀਂ ਹੈ ਇਸ ਵੀ ਕਰ ਸਕਣਗੇ ਕਿ ਨਹੀਂ ਕਰ ਸਕਣਗੇ, ਇਹ ਸੀਗਾ। ਤੇ ਤੁਸੀਂ ਫਿਰ ਇੰਡੀਆ ਵੀ ਵਿਜ਼ਿਟ ਕਰਦੇ ਰਹਿੰਦੇ ਸੀਗੇ ਵਿੱਚ? ਹਾਂਜੀ, ਅਸੀਂ ਤੇ ਬਹੁਤ ਵਿਜ਼ਿਟ ਕੀਤਾ। ਅਸੀਂ ਤਾਂ ਯੂਜ਼ਲੀ ਐਵਰੀ 2 ਈਅਰ ਤੇ ਅਸੀਂ ਜਾਂਦੇ ਹੀ ਰਹੇ ਹਾਂ। ਅਸੀਂ ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਤਿੰਨਾਂ ਨੂੰ ਲੈ ਕੇ, ਅਸੀਂ ਕਹਿੰਦੇ ਅਸੀਂ ਚਾਹੇ ਕੁਝ ਹੋਰ ਬਣਾਈਏ ਨਾ ਬਣਾਈਏ, ਅਸੀਂ ਬੱਚਿਆਂ ਨੂੰ ਪੰਜਾਬੀ ਜ਼ਰੂਰ ਮਤਲਬ ਸਿਖਾਉਣੀ ਹੈ, ਤਾਂ ਬੜੀ ਚੰਗੀ ਗੱਲ ਹੈ। ਹਾਂਜੀ, ਤੇ ਅਸੀਂ ਇਹਨਾਂ ਨੂੰ ਛੋਟਿਆਂ ਨੂੰ ਹੀ 2 ਸਾਲ ਤੋਂ ਹੁੰਦੇ ਸੀ ਤੇ ਅਸੀਂ ਇਹਨਾਂ ਨੂੰ ਲੈ ਕੇ ਜਾਂਦੇ ਸੀ, ਔਰ 2 3 ਮਹੀਨੇ ਰਹਿ ਕੇ ਆਉਂਦੇ ਸੀ, ਓਕੇ। ਕਿਤੇ ਫਿਰ ਆਪਣੇ ਅੰਮ੍ਰਿਤਸਰ ਜਾਂਦੇ ਹੁੰਦੇ ਸੀ? ਹਾਂਜੀ, ਘਰ ਲੈ ਕੇ ਆਉਂਦੇ ਸੀ, ਤੇ ਅਸੀਂ ਇਹਨਾਂ ਦਾ ਇਵਨ ਸਕੂਲ ਵਰਕ ਵੀ ਹਾਂਜੀ ਹਾਂਜੀ ਨਾਲ ਲੈ ਕੇ ਜਾਈਦਾ ਸੀ, ਤੇ ਉੱਥੇ ਇਹਨਾਂ ਨੂੰ ਟੀਚਰ ਰੱਖ ਦਈਦੀ ਸੀ, ਓਕੇ। ਹਾਂਜੀ, ਤੇ ਇਹ ਉੱਥੇ ਪੜ੍ਹਦੇ ਸੀ ਜਿੰਨੀ ਦੇਰ ਛੋਟੀਆਂ ਕਲਾਸਾਂ ਇਹਨਾਂ ਦੀਆਂ ਰਹੀਆਂ, ਤੇ ਅਸੀਂ ਇਹਨਾਂ ਨੂੰ ਹਮੇਸ਼ਾ ਲਿਜਾਂਦੇ ਹੀ ਰਹੇ ਹਾਂ। ਨਹੀਂ, ਇਹ ਤਾਂ ਬੜਾ ਤੁਸੀਂ ਚੰਗਾ ਕੀਤਾ ਕਿ ਹਾਂਜੀ ਹਾਂਜੀ ਰੂਟਸ ਨਾਲ ਕਨੈਕਟਡ ਰੱਖਿਆ। ਇਹਨਾਂ 3 ਬੱਚੇ ਸਾਡੇ ਜਿਹੜੇ ਨੇ ਉਹ ਮਤਲਬ ਇੰਡੀਆ ਬਹੁਤ ਗਏ ਨੇ,
ਅਸੀਂ ਐਵਰੀ 2 ਈਅਰ 3 ਈਅਰ ਐਕਚੁਅਲੀ ਮੇਰੇ ਹਸਬੰਡ ਨੂੰ ਕੋਈ ਸ਼ੁਰੂ ਤੇ 72 ਚ ਦੀ ਗੱਲ ਹੀ ਹੈ, ਮੇਰੇ ਖਿਆਲ ਕਿ 71 ਦੀ ਹੈ, ਤੇ ਫੈਰੀ ਦੇ ਉੱਤੇ ਕੋਈ ਮਿਲੇ ਸੀ ਇਹਨਾਂ ਨੂੰ ਫੈਮਿਲੀ, ਆਪਣੀ ਸਰਦਾਰ ਫੈਮਿਲੀ ਹੋਈ, ਤੇ ਉਹਨਾਂ ਨੇ ਇਹਨਾਂ ਨੂੰ ਇਹ ਕਿਹਾ ਸੀ ਵੀ ਉਹਨਾਂ ਨੂੰ ਗੱਲਬਾਤ ਜਦੋਂ ਹੋਈ ਤੇ ਉਹਨਾਂ ਕਿਹਾ ਵੀ ਤੂੰ ਵਿਆਹ ਆ? ਇਹਨਾਂ ਕਿਹਾ ਨਹੀਂ ਮੇਰਾ ਨਹੀਂ ਹਲੇ ਵਿਆਹ ਹੋਇਆ। ਤੇ ਉਹਨੇ ਫਿਰ ਇਹ ਗੱਲ ਕਹੀ ਸੀ, ਕਹਿੰਦਾ ਤੂੰ ਵਿਆਹ ਕਰਾ ਕੇ ਆਏਗਾ ਨਾ ਜਦੋਂ ਤੇਰੇ ਬੱਚੇ, ਕਹਿੰਦਾ ਉਹਨਾਂ ਨੂੰ ਇੰਡੀਆ ਜ਼ਰੂਰ ਲਿਜਾਂਦਾ ਰੇ। ਬੜੀ ਚੰਗੀ ਸਲਾਹ ਦਿੱਤੀ ਬਾਈ। ਹਾਂਜੀ, ਉਹ ਪਤਾ ਨਹੀਂ ਇਹ ਫਿਰ ਇਹ ਕਹਿੰਦੇ ਸੀ ਮੇਰੇ ਮਨ 'ਚ ਹੀ ਨਾ, ਕਹਿੰਦੇ ਉਦੋਂ ਦਾ ਨਾ ਜਿੱਦਾਂ ਬੈਠ ਹੀ ਗਿਆ ਸੀ, ਕਿਉਂਕਿ ਮੈਂ ਦੇਖਦਾ ਸੀ ਇੱਥੇ ਵੀ ਬੱਚੇ ਜਿਹੜੇ ਨੇ ਪੰਜਾਬੀ ਬੋਲਦੇ ਹੀ ਨਹੀਂ, ਇੰਗਲਿਸ਼ ਹੀ ਬੋਲਦੇ ਨੇ, ਕਿਉਂਕਿ ਸੇਲਸਮੈਨ ਸੀ ਫੁੱਲਰ ਪ੍ਰੈਸ ਨੇ ਨਾ, ਡੋਰ ਟੂ ਡੋਰ ਸੇਲ। ਹਾਂਜੀ ਹਾਂਜੀ। ਇਹ ਪੰਜਾਬੀਆਂ ਦੇ ਘਰਾਂ 'ਚ ਜਦੋਂ ਜਾਂਦੇ ਸੀ, ਜਿਹੜੇ ਪੁਰਾਣੇ ਪੰਜਾਬੀ ਆਏ ਸੀ, ਉਹਨਾਂ ਦੇ ਬੱਚੇ ਬਿਲਕੁਲ ਪੰਜਾਬੀ ਨਹੀਂ ਸੀ ਬੋਲਦੇ, ਕਈ ਜਿਹੜੇ ਬਹੁਤ ਪੁਰਾਣੇ ਆਏ ਸੀ। ਇਹ ਉਹਨਾਂ ਨੂੰ ਫਿਰ ਉਹ ਬਹੁਤ ਇਹਨਾਂ ਨੂੰ ਦੇਖ ਕੇ ਤਾਂ ਸੱਟ ਲੱਗਦੀ ਸੀ ਵੀ ਬਿਲਕੁਲ ਹੀ ਪੰਜਾਬੀ ਨਹੀਂ ਸਮਝਦੇ, ਬਿਲਕੁਲ ਨਹੀਂ ਪੰਜਾਬੀ ਕਹਿੰਦੇ ਬੋਲਦੇ। ਤੇ ਕਹਿੰਦੇ ਉਹਨਾਂ ਨੇ ਕਿਹਾ ਕਰਨਾ ਬਈ ਇਹ ਦੇਖ ਲੈ, ਮੈਂ ਤੈਨੂੰ ਕਹਿੰਦਾ ਹੁੰਦਾ ਸੀ ਇਹਨਾਂ ਨੂੰ ਪੰਜਾਬੀ ਪੜਾਓ, ਮਤਲਬ ਆਪਸ 'ਚ ਗੱਲ ਕਰਨੀ ਫੈਮਲੀਆਂ ਨੇ। ਹਾਂਜੀ ਹਾਂਜੀ। ਤੇ ਕਹਿੰਦੇ ਫਿਰ ਮੇਰੇ ਉਦੋਂ ਦਿਮਾਗ 'ਚ ਸੀ, ਇਸ ਕਰਕੇ ਅਸੀਂ ਤਿੰਨਾਂ ਬੱਚਿਆਂ ਨੂੰ ਪੰਜਾਬੀ ਇਹਨਾਂ ਨੂੰ ਇੰਡੀਆ ਜ਼ਰੂਰ ਲੈ ਜਾਂਦੇ ਰਹੇ। ਫਿਰ ਪੰਜਾਬੀ ਤੁਸੀਂ ਜਿੱਦਾਂ ਖੁਦ ਹੀ ਘਰੇ ਸਿਖਾਉਂਦੇ ਸੀਗੇ ਕਿ ਤੁਸੀਂ ਕੋਈ ਕਲਾਸਿਸ ਦੇ ਵਿੱਚ? ਨਹੀਂ, ਪੰਜਾਬੀ ਸਕੂਲ ਵੀ ਪਾਇਆ ਸੀ ਪੰਜਾਬੀ। ਓਕੇ। ਹਾਂਜੀ। ਤੇ ਅਸੀਂ ਹੁਣ ਮੇਰਾ ਬੇਟਾ ਹੈ, ਉਹਦੇ ਅੱਗੋਂ 2 ਬੱਚੇ ਨੇ, ਉਹ ਵੀ ਪੰਜਾਬੀ ਸਕੂਲ ਲੈ ਕੇ ਜਾਂਦਾ, ਉਹ ਸਾਰੀ ਜਿਹੜਾ ਸਕੂਲ ਹੈ ਉੱਥੇ ਲੈ ਕੇ ਜਾਂਦਾ ਪੜ੍ਹਾਉਣ ਲਈ। ਓਕੇ, ਗੁਰਦੁਆਰੇ ਦੇ ਵਿੱਚ? ਹਾਂਜੀ, ਗੁਰਦੁਆਰੇ ਦੇ ਵਿੱਚ ਜਿਹੜਾ ਸਕੂਲ ਹੈ। ਓਕੇ ਓਕੇ। ਕਾਫੀ ਦੂਰ ਹੈ ਇੱਥੋਂ। ਹਾਂਜੀ ਹਾਂਜੀ। ਉੱਥੇ ਲੈ ਕੇ ਜਾਂਦਾ। ਓਕੇ। ਵੈਨਸਡੇ ਤੇ ਸੈਟਰਡੇ। ਦੈਟਸ ਵੈਰੀ ਨਾਈਸ। ਯਾ, ਕਿਉਂਕਿ ਉਹਨਾਂ ਨੂੰ ਮੈਂ ਕਿਹਾ ਵੀ ਇਹਨਾਂ ਨੂੰ ਸਕੂਲ ਜ਼ਰੂਰ ਵੀ ਪੰਜਾਬੀ ਜ਼ਰੂਰ ਪਾਓ। ਹਾਂਜੀ। ਤੁਸੀਂ ਕੁਝ ਹੋਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ, ਕੋਈ ਵੀ ਆਪਣੀ ਪੁਰਾਣੀ ਕਹਾਣੀ ਜਾਂ ਕੁਝ? ਪੰਜਾਬੀ ਇਹ ਕਹਾਣੀਆਂ ਇਹੀ ਹੈ ਵੀ ਬਹੁਤ ਸ਼ੁਰੂ ਤੇ ਕਾਫੀ ਸਟਰਗਲ ਜ਼ਰੂਰ ਕੀਤਾ ਹੈ, ਮਤਲਬ ਕਾਫੀ ਏਦਾਂ ਬੱਚਿਆਂ ਨੂੰ ਟਾਈਮ ਨਹੀਂ ਜ਼ਿਆਦਾ ਦੇ ਸਕੇ। ਈਵਨ ਅਸੀਂ ਕੋਸ਼ਿਸ਼ ਕਰਕੇ ਵੀ ਜਿੰਨਾ ਹੁਣ ਅਸੀਂ ਸੋਚਦੇ ਹਾਂ ਸਾਨੂੰ ਬੱਚਿਆਂ ਨੂੰ ਟਾਈਮ ਦੇਣਾ ਚਾਹੀਦਾ ਸੀ, ਨਹੀਂ ਦਿੱਤਾ ਗਿਆ, ਕਿਉਂਕਿ ਕੰਮ ਤੇ ਜਾਣਾ ਹੁੰਦਾ ਸੀ। ਤੇ ਇਸੇ ਕਰਕੇ ਵੈਸੇ ਮੈਂ ਡੇ ਸ਼ਿਫਟ ਲਈ ਸੀ ਵੀ ਇਹ 7 ਵਜੇ ਸਵੇਰੇ ਸਕੂਲ ਜਾਣ ਤੇ 3 ਵਜੇ ਆਉਂਦੇ ਸੀ ਤੇ ਮੈਂ 3 ਵਜੇ ਘਰ ਆ ਜਾਂਦੀ ਸੀ, 3:30 ਵਜੇ ਮੈਂ ਘਰ ਆ ਜਾਂਦੀ ਸੀ ਵੀ ਬੱਚਿਆਂ ਨੂੰ ਟਾਈਮ ਦੇ ਸਕੀਏ। ਤੇ ਪਰ ਜਿੰਨਾ ਫਿਰ ਵੀ ਮੈਂ ਹੁਣ ਸੋਚਦੀ ਹਾਂ ਅਸੀਂ ਕੋਈ ਗੇਮਾਂ ਤੇ ਨਹੀਂ ਇਹਨਾਂ ਨੂੰ ਜਾ ਸਕੇ, ਅਸੀਂ ਕੋਈ ਜਿਵੇਂ ਬੱਚੇ ਹੁਣ ਅੱਜ ਕੱਲ ਕਾਫੀ ਨਹੀਂ, ਮਤਲਬ ਉਹ ਅਸੀਂ ਰਿਗਰੈਟ ਕਰਦੇ ਆ ਹਾਲੇ। ਪਰ ਚਲੋ ਤੁਸੀਂ ਵੀ ਆਪਣਾ ਟਾਈਮ ਲਗਾ ਰਹੇ ਸੀ ਐਸਟੈਬਲਿਸ਼ ਕਰਨ ਲਈ, ਸੋ ਉਹ ਵੀ ਜ਼ਰੂਰੀ ਸੀਗਾ ਤਾਂ ਕਿ ਤੁਸੀਂ ਇਹਨਾਂ ਨੂੰ ਬੈਟਰ ਐਜੂਕੇਸ਼ਨ ਦੇ ਸਕੋ। ਇੰਨਾ ਟਾਈਮ ਮਿਲਦਾ ਨਹੀਂ ਸੀ ਤੇ ਮਤਲਬ ਏਦਾਂ ਗੇਮਾਂ ਗੁਮਾਂ 'ਚ ਕੁਝ ਫਾਈਨੈਂਸ਼ੀਅਲੀ ਵੀ ਕਹਿ ਲਓ, ਕਿਉਂਕਿ ਹੁਣ ਸ਼ੁਰੂ ਤੋਂ ਆਣ ਕੇ ਆਪਣੇ ਪੈਰਾਂ ਤੇ ਖੜੇ ਹੋਏ ਤੇ ਇਸ ਕਰਕੇ ਵੀ ਤੇ ਬੱਚੇ ਚਾਹੁੰਦੇ ਵੀ ਹੁੰਦੇ ਸੀ। ਸਾਡਾ ਹਾਕੀ ਜਾਣਾ ਚਾਹੁੰਦਾ ਸੀ, ਛੋਟੀ ਬੇਟੀ ਮੈਨੂੰ ਯਾਦ ਹੈ ਮਿਊਜ਼ਿਕ ਸਿੱਖਣਾ ਚਾਹੁੰਦੀ ਹੁੰਦੀ ਸੀ ਤੇ ਅਸੀਂ ਇਹਨੂੰ ਨਹੀਂ ਸੀ ਬਈ ਪਾਇਆ, ਬਈ ਐਕਸਪੈਂਸਿਵ ਸੀ ਕਰਕੇ। ਕਿੰਨੀ ਸਾਡੀ ਇਹਨੂੰ ਬਹੁਤ ਸੀ, ਇਹ ਛੋਟੇ ਹੁੰਦਿਆਂ ਕਹਿੰਦੀ ਹੁੰਦੀ ਸੀ ਬਈ ਇਹਨੇ ਕਿਤੇ ਜਿੱਥੇ ਵੀ ਬੋਰਡ ਪੜ੍ਹ ਲੈਣਾ ਵੀ ਉਹ ਸਿਖਾਉਂਦੇ ਆ ਇੱਦਾਂ, ਤੇ ਇਹਨੇ ਕਿਹਾ ਕਰਨਾ। ਤੇ ਫਿਰ ਮੈਨੂੰ ਘਰ ਲਿਆ ਦਿੱਤਾ, ਮੈਂ ਕਿਹਾ ਨਹੀਂ ਤੂੰ ਘਰ ਸਿੱਖ ਲਿਆ ਕਰ, ਪਰ ਫਿਰ ਉਹ ਇੰਟਰਸਟ ਨਹੀਂ ਬਚਿਆ ਕਿਉਂਕਿ ਅਸੀਂ ਪਾਇਆ ਨਹੀਂ ਇਹਨੂੰ। ਤੇ ਇਹਦੀ ਆਵਾਜ਼ ਬਹੁਤ ਸੋਹਣੀ ਸੀ, ਸਕੂਲ 'ਚ ਕੁਆਇਰ 'ਚ ਬਹੁਤ ਸੀਗੀ। ਓਕੇ। ਤੇ ਇਹਦੀ ਆਵਾਜ਼ ਬਹੁਤ ਸੋਹਣੀ ਸੀ ਤੇ ਗਾਉਂਦੀ ਬਹੁਤ ਸੋਹਣਾ ਸੀ, ਤੇ ਇਹਨੇ ਕਹਿਣਾ ਕਰਨਾ ਵੀ ਮੈਨੂੰ ਪਾਓ। ਅਸੀਂ ਬਈ ਨਹੀਂ ਪਾਇਆ, ਨਹੀਂ ਪਾ ਸਕੇ। ਇੱਕ ਇਹ ਨਹੀਂ ਪਾ ਸਕੇ, ਇੱਕ ਇਹ ਹੁੰਦਾ ਸੀ ਵੀ ਉਹਨੂੰ ਛੱਡ ਕੇ ਆਓ ਫਿਰ ਲੈ ਕੇ ਆਉਣਾ, ਇੱਕ ਫਾਈਨੈਂਸ਼ੀਅਲੀ ਵੀ ਕਹਿ ਲਓ, ਇੱਕ ਟਾਈਮ ਦਾ ਕਹਿ ਲਓ, ਡਿਫਿਕਲਟ ਹੋ ਜਾਂਦਾ, ਉਹ ਡਿਫਿਕਲਟ ਹੋ ਜਾਂਦਾ ਸੀ। ਤੇ ਉਹ ਟਾਈਮ ਜਿਹੜਾ ਮੈਂ ਹੁਣ ਸੋਚਦੀ ਹਾਂ ਵੀ ਇਹਨਾਂ ਨੂੰ ਹੋਰ ਦੇਣਾ ਚਾਹੀਦਾ ਸੀ, ਉਹ ਨਹੀਂ ਦਿੱਤਾ ਅਸੀਂ, ਸਾਡੇ ਕੋਲੋਂ ਨਹੀਂ ਦਿੱਤਾ ਗਿਆ। ਜਿਵੇਂ ਹੁਣ ਅਸੀਂ ਬੱਚਿਆਂ ਨੂੰ, ਹੁਣ ਜਿਹੜੇ ਮੇਰੇ ਗ੍ਰੈਂਡ ਚਿਲਡਰਨ ਨੇ ਉਹਨਾਂ ਨੂੰ ਮੈਂ ਦਿੰਦੀ ਹਾਂ, ਪਰ ਉਸ ਟਾਈਮ ਦੇ ਉੱਤੇ ਮੈਂ ਨਹੀਂ ਉਹ ਟਾਈਮ ਦੇ ਸਕੀ ਇਹਨਾਂ ਨੂੰ। ਮੈਂ ਇਸ ਗੱਲ ਦਾ ਮੈਨੂੰ ਬਹੁਤ ਜ਼ਿਆਦਾ ਅਫਸੋਸ ਹੈ, ਪਰ ਫਿਰ ਵੀ ਬੱਚੇ ਤਿੰਨੋਂ ਬਹੁਤ ਚੰਗੇ ਪੜ੍ਹੇ ਨੇ। ਹਾਂਜੀ, ਨਹੀਂ ਡੈਫੀਨਿਟਲੀ ਦੈਟਸ ਨਿਕਲੇ ਨੇ। ਉਹ ਤਾਂ ਹੀ ਹੈ, ਤੁਹਾਡਾ ਹਾਰਡ ਵਰਕ ਇਟ ਡਿਡ ਪੇ ਆਫ। ਹਾਂਜੀ, ਫਿਰ ਵੀ ਪਰ ਇਹ ਹੈਗਾ ਵੀ ਮੈਂ ਨਹੀਂ ਇੰਨਾ ਟਾਈਮ ਦੇ ਸਕੀ ਕੰਮ ਕਰਕੇ। ਘਰ ਆ ਕੇ ਫਿਰ ਹੁੰਦਾ ਸੀ ਵੀ ਘਰ ਦਾ ਕੰਮ ਕਰਨਾ ਹੈ, ਫਿਰ
ਆਪਣੇ ਨੂੰ ਟਰਾਈ ਬਹੁਤ ਕਰੀਦੀ ਸੀ, ਫਿਰ ਵੀ ਆਫਟਰਨੂਨ ਸ਼ਿਫਟ ਕਰਦੀ ਸੀ, ਫਿਰ ਸਵੇਰੇ ਉੱਠ ਕੇ 7 ਵਜੇ ਇਹਨਾਂ ਦਾ ਹੋਮਵਰਕ ਵੇਖਣਾ, ਕੀ ਕੀਤਾ ਤੁਸੀਂ ਕੀ ਨਹੀਂ ਕੀਤਾ। ਸੁੱਤਿਆਂ ਨੂੰ ਇਹਨਾਂ ਦੀਆਂ ਗੁੱਤਾਂ ਕਰਨੀਆਂ। ਸਵੇਰੇ 6 ਵਜੇ, ਕਿਉਂਕਿ ਮੈਂ 6:30 ਪੌਣੇ 7 ਘਰੋਂ ਚੱਲ ਜਾਂਦੀ ਸੀ, ਤੇ ਪਾਲ ਦਾ ਜੂੜਾ ਕਰਕੇ ਸਵੇਰੇ ਜਾਣਾ, ਸੁੱਤੇ ਨੂੰ ਉਠਾ ਕੇ ਬਿਠਾ ਕੇ ਦਾ ਜੂੜਾ ਕਰਕੇ ਪਟਕਾ ਬੰਨ੍ਹ ਕੇ ਜਾਣਾ, ਫਿਰ ਸਵਾਣਾ। ਫਿਰ ਮੇਰੇ ਹਸਬੈਂਡ ਨੇ ਮਤਲਬ ਭੇਜਣਾ ਇਹਨਾਂ ਨੇ। ਤੇ ਇਸ ਤਰ੍ਹਾਂ ਦੇ ਡਿਫਿਕਲਟ, ਕਾਫੀ ਟਫ ਟਾਈਮਸ ਤੋਂ ਤੁਸੀਂ ਨਿਕਲੇ ਹੋ। ਹਾਂਜੀ ਹਾਂਜੀ। ਫਿਰ ਪੰਜਾਬੀ ਸਕੂਲ ਪਾਇਆ ਸੀ ਇਹਨਾਂ ਨੂੰ, ਖਾਸ ਇੱਥੇ ਨਵਾਂ ਜਦੋਂ ਪੰਜਾਬੀ ਸਕੂਲ ਖੁੱਲ੍ਹਿਆ, ਹਾਂਜੀ ਹਾਂਜੀ, ਉੱਥੇ ਪਾਇਆ 1 ਸਾਲ। ਤੇ ਸੋਚਿਆ ਚਲੋ ਇਸ ਸਕੂਲ 'ਚ ਪਾਉਂਦੇ ਹਾਂ ਵੀ ਪੰਜਾਬੀ ਚੰਗੀ ਇਹਨਾਂ ਨੂੰ ਆ ਜਾਏਗੀ। ਪਰ ਉਹ ਵੀ ਫਿਰ ਮੈਨੂੰ ਲੱਗਾ ਜਿਵੇਂ ਕੁਛ ਤਾਂ ਮੈਨੂੰ ਸ਼ੁਰੂ ਤੋਂ ਉਹਦੀ ਸਟੱਡੀ ਨਹੀਂ ਠੀਕ ਲੱਗੀ, ਕੁਛ ਮੈਨੂੰ ਇਹ ਲੱਗਾ ਵੀ ਟਾਈਮ ਬਹੁਤ ਵੇਸਟ ਹੁੰਦਾ। ਇਹਨਾਂ ਨੂੰ ਬੱਸ ਤੇ ਪਿਕ ਕਰਦੇ ਸੀ, 1 ਘੰਟਾ ਜਾਣ ਲੱਗਦਾ ਸੀ, ਵਾਪਸੀ ਤੇ 1 ਘੰਟਾ ਆਉਣ ਲੱਗਦਾ ਸੀ। ਸਭ ਤੋਂ ਪਹਿਲੇ ਪਿਕ ਕਰਦੇ ਸੀ, ਬੰਨ ਵਿੱਚ ਅਸੀਂ ਰਹਿੰਦੇ ਸੀ, ਤੇ ਸਭ ਤੋਂ ਐਂਡ ਦੇ ਉੱਤੇ ਇਹਨਾਂ ਨੂੰ ਛੱਡਦੇ ਸੀ। ਉਹ 1 ਘੰਟਾ ਰਸਤੇ ਦੇ ਵਿੱਚ ਇਹਨਾਂ ਨੂੰ ਬੱਸ 'ਚ ਲੱਗ ਜਾਂਦਾ ਸੀ। ਤੇ ਫਿਰ ਇਹ ਸਾਲ ਕੋਈ ਪੜ੍ਹੇ ਤੇ ਮੈਂ ਇਹਨਾਂ ਨੂੰ ਫਿਰ ਦੁਬਾਰਾ ਕੱਢ ਲਿਆ। ਮੈਂ ਕਿਹਾ ਨਹੀਂ, ਇੱਥੇ ਠੀਕ ਨਹੀਂ ਇਹਨਾਂ ਨੇ ਰਹਿਣਾ। ਫਿਰ ਇਹਨਾਂ ਨੂੰ ਵਾਪਸ ਮੈਂ ਇੱਥੇ ਹੀ ਪੜ੍ਹਦੀ ਸਨ, ਇੱਥੇ ਹੀ ਪਾਇਆ ਆਪਣੇ ਘਰ ਦੇ ਕੋਲ ਹੀ, ਜਿਹੜੇ ਸਕੂਲ 'ਚ ਜਾਂਦੇ ਸੀ। ਓਕੇ। ਤੇ ਫਿਰ ਬੇਟੇ ਨੇ ਤੇ ਵੈਸੇ 2 ਕਲਾਸਾਂ ਇਕੱਠੀਆਂ ਕੀਤੀਆਂ ਸੀ ਇੱਕ ਵਾਰੀ। 2 ਕਲਾਸਾਂ ਇਕੱਠੀਆਂ ਜਦੋਂ? 5ਵੀਂ 6ਵੀਂ ਇਕੱਠੀ ਕਰ ਲਈ ਸੀ। ਅੱਛਾ, ਹਾਂਜੀ। ਓਕੇ, ਵੈਰੀ ਨਾਈਸ। ਸਕੂਲ ਵਾਲਿਆਂ ਨੇ ਕਿਹਾ ਵੀ ਤੁਸੀਂ ਜੇ ਸਕਿਪ ਕਰਾਉਣਾ ਤਾਂ ਕਰਾ ਸਕਦੇ ਹੋ, ਵੀ ਹੀ ਇਜ਼ ਵੈਰੀ ਇੰਟੈਲੀਜੈਂਟ, ਤੇ ਤੁਸੀਂ ਕਰਾ ਸਕਦੇ ਹੋ। ਓਕੇ, ਵੈਰੀ ਨਾਈਸ। ਪਹਿਲੇ ਤਾਂ ਸੋਚਿਆ ਵੀ ਨਾ ਕਰਾਈਏ, ਵੀ ਸ਼ਾਇਦ ਵੀਕ ਨਾ ਹੋ ਜਾਏ ਪੜ੍ਹਾਈ 'ਚ। ਫਿਰ ਅਸੀਂ ਕਿਹਾ ਨਹੀਂ, ਇਹਦਾ ਸਾਲ ਬਚਦਾ ਕਰਾ ਲਓ। ਫਿਰ ਅਸੀਂ ਕਰਾ ਹੀ ਦਿੱਤਾ। ਓਕੇ, ਹਾਂਜੀ, ਇਹ ਤਾਂ ਚੰਗੀ ਗੱਲ ਹੈ, ਬੜੀ ਚੰਗੀ ਗੱਲ ਹੈ। ਹਾਂਜੀ, ਵੈਸੇ ਬੱਚੇ ਬਹੁਤ ਰਹੇ ਹੈ ਇੰਟੈਲੀਜੈਂਟ, ਕਿੰਨੀ ਵੀ ਕਾਫੀ ਸਕਾਲਰਸ਼ਿਪ ਲੈਂਦੀ ਗਈ ਹੈ। ਬੇਟਾ ਵੀ ਸਕਾਲਰਸ਼ਿਪ, ਸਾਰੇ ਬੱਚੇ ਠੀਕ ਰਹੇ ਨੇ ਮਤਲਬ ਪੜ੍ਹਾਈ 'ਚ, ਉਸ ਵਾਹਿਗੁਰੂ ਦੀ ਕਿਰਪਾ ਹੀ ਗਈ ਹੈ। ਪਰ ਟਫ ਟਾਈਮ, ਕਾਫੀ ਹਾਰਡ ਵਰਕ ਕਾਫੀ ਕੀਤਾ ਹੈ। ਹਾਂਜੀ, ਨਹੀਂ ਡੈਫੀਨੇਟਲੀ ਉਹ ਤਾਂ ਕਾਫੀ ਤੁਹਾਡੀ ਸਟੋਰੀ ਇੰਸਪਾਇਰਿੰਗ ਹੈਗੀ ਹੈ, ਮਸਟ ਸੇ। ਕਾਫੀ ਹਾਰਡ ਵਰਕ ਤੁਸੀਂ ਕੀਤਾ। ਹਾਂਜੀ, 2 ਸ਼ਿਫਟਾਂ ਕੀਤੀਆਂ। ਇੱਕ ਸ਼ਿਫਟ ਤੋਂ ਪਹਿਲੇ ਮੈਨੂੰ ਮੇਰੇ ਹਸਬੈਂਡ ਨੇ ਪਿਕ ਕਰਨਾ, ਮੈਂ 7 to 3 ਕੰਮ ਕਰਦੀ ਸੀ। 3 o'clock ਉਹਨਾਂ ਨੇ ਮੈਨੂੰ ਉੱਥੋਂ ਪਿਕ ਕਰਨਾ, ਪਿਕ ਕਰਕੇ ਦੂਸਰੀ ਜਗ੍ਹਾ ਆਫਟਰਨੂਨ ਸ਼ਿਫਟ ਕਰਦੀ ਸੀ। ਉੱਥੋਂ ਪਿਕ ਕਰਕੇ ਰਸਤੇ 'ਚੋਂ ਹੀ ਚਾਹ ਲੈ ਕੇ ਦੇਣੀ ਮੈਕਡੋਨਲਡ ਤੋਂ। ਓਕੇ। ਉੱਥੇ ਰਸਤੇ 'ਚ ਹੀ ਮੈਂ ਚਾਹ ਪੀਣੀ। ਦੂਜੀ ਸ਼ਿਫਟ ਮੇਰੀ 3:30 ਸਟਾਰਟ ਹੋ ਜਾਂਦੀ ਸੀ। ਉੱਥੋਂ ਹੀ ਰਸਤੇ 'ਚੋਂ ਚਾਹ ਲੈਣੀ, ਕੁਝ ਖਾਣਾ, ਉੱਥੋਂ ਹੀ ਸਿੱਧਾ ਦੂਸਰੇ ਕੰਮ ਤੇ ਜਾਣਾ, ਤੇ ਰਾਤੀ 11 ਵਜੇ ਆਉਣਾ। 2 ਸ਼ਿਫਟਾਂ ਕੰਮ ਸ਼ੁਰੂ ਤੋਂ ਕਾਫੀ ਕੀਤਾ ਹੈ। ਫਿਰ ਨਾਈਟ ਸ਼ਿਫਟ ਕਰਕੇ ਤੇ ਬਿਜ਼ਨਸ ਵੀ ਜਾਂਦੀ ਰਹੀ ਹਾਂ। ਫਿਰ ਕਿਉਂਕਿ ਮੇਰੇ ਹਸਬੈਂਡ ਵੀ ਕਾਫੀ ਟਰੈਵਲ ਕਰਦੇ ਸੀ, ਇੰਪੋਰਟ ਦਾ ਕੰਮ ਸੀ ਸਾਡਾ। ਹਾਂਜੀ ਹਾਂਜੀ, ਬਾਅਦ ਹੋਲਸੇਲ ਦਾ, ਫਿਰ ਇਹਨਾਂ ਨੂੰ ਟਰੈਵਲ ਬਹੁਤ ਕਰਨਾ ਪੈਂਦਾ ਸੀ। ਟਰੈਵਲ ਜਿੱਦਾਂ ਇੰਟਰਨੈਸ਼ਨਲੀ? ਹਾਂਜੀ, ਇੰਟਰਨੈਸ਼ਨਲ, ਚਾਈਨਾ ਤੋਂ ਬਹੁਤ ਅਸੀਂ ਓਕੇ ਇੰਪੋਰਟ ਕੀਤਾ ਹੈ ਬਾਅਦ 'ਚ। ਤੇ ਫਿਰ ਇਹ ਕਾਫੀ ਟਰੈਵਲ ਕਰਦੇ ਸੀ, ਕਈ ਵਾਰੀ ਮਹੀਨਾ ਵੀ ਲੱਗ ਜਾਂਦਾ ਸੀ। ਓਕੇ। ਇੰਡੀਆ, ਚਾਈਨਾ, ਇੱਦਾਂ ਬਾਈ ਸ਼ੋਜ਼ ਤੇ ਜਾਂਦੇ ਸੀ ਉਹ। ਹਾਂਜੀ ਹਾਂਜੀ, ਕਾਫੀ ਟਰੈਵਲ ਕੀਤਾ ਉਹਨਾਂ ਨੇ। ਤੇ ਪਰ ਇਹਨਾਂ ਦੀ ਕਾਫੀ ਤਮੰਨਾ ਹੁੰਦੀ ਸੀ। ਇਹ ਬੇਟੀ ਦਾ ਵੀ ਬੜਾ, ਜਦੋਂ ਇਹਨਾਂ ਦੀ ਡੈਥ ਵੀ ਹੋਈ ਹੈ, PhD ਕਰਦੀ ਪਈ ਸੀ ਅਜੇ ਛੋਟੀ। ਓਕੇ। ਤੇ ਪਰ ਇਹਨਾਂ ਦੀ ਬਹੁਤ ਤਮੰਨਾ ਸੀ ਵੀ ਇਹ ਕਰ ਜਾਏ, ਬਈ ਪੜ੍ਹੇ। ਤੇ ਫਿਰ ਤਾਂ ਕਰਕੇ ਬਈ ਟੋਰਾਂਟੋ ਸੀਗੀ, ਫਿਰ ਇਹ ਟੋਰਾਂਟੋ ਤੋਂ ਇੱਥੇ ਮੂਵ ਕੀਤਾ ਇਹਨੂੰ, UBC। ਫਿਰ ਇਹਨੇ ਇੱਥੇ ਫਿਨਿਸ਼ ਕੀਤੀ ਹੈ, ਬਾਅਦ 'ਚ ਕੀਤੀ ਹੈ ਪਰ। ਓਕੇ। ਪਰ ਵੱਡੀ ਬੇਟੀ ਨੇ ਵੀ PhD ਕੀਤੀ ਹੈ। ਓਕੇ, ਵੈਰੀ ਨਾਈਸ। ਬੇਟਾ ਡਾਕਟਰੀ, ਤੇ ਸੋ ਸਾਰੇ ਬੱਚੇ ਨੇ ਠੀਕ ਹੈ। ਨਹੀਂ ਜੀ, ਦੈਟਸ ਵੈਰੀ ਨਾਈਸ। ਤੁਸੀਂ ਕਾਫੀ ਕੀਤਾ ਹਾਰਡ ਵਰਕ, ਐਂਡ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਦਿੱਤੀ, ਹੋਰ ਕੀ ਚਾਹੀਦਾ। ਹਾਂਜੀ ਹਾਂਜੀ, ਪਰ ਕਾਫੀ ਬੇਬੀ ਸਿਟਰਾਂ ਤੇ ਵੀ ਛੱਡਣਾ ਪੈਂਦਾ ਸੀਗਾ। ਪਹਿਲੇ ਸ਼ੁਰੂ ਤੋਂ ਛੋਟੀ ਨੂੰ ਜਦੋਂ ਬੇਟੀ ਨੂੰ ਛੱਡਣਾ, ਤੇ ਉਹਦੀਆਂ ਰੋਣ ਦੀ ਆਵਾਜ਼ ਬਾਹਰ ਤੱਕ ਆਣੀ ਜੋ ਛੱਡਣ ਜਾਣਾ। ਤੇ ਫਿਰ ਮੇਰੇ ਹਸਬੈਂਡ ਨੇ ਕਹਿਣਾ ਨਹੀਂ ਤੂੰ ਲੈ ਆ ਇਹਨੂੰ ਵਾਪਸ। ਫਿਰ ਅਸੀਂ ਵਾਪਸ ਲੈ ਕੇ ਆਣਾ, ਫਿਰ ਅਸੀਂ ਸਟੋਰ ਤੇ ਤਾਂ ਜਾਂਦੇ ਬਈ ਨਹੀਂ ਹਜੇ ਨਹੀਂ ਇਹਨੂੰ ਛੱਡ, ਸਟੋਰ ਤੇ ਲੈ ਕੇ ਜਾਂਦੇ ਸੀਗੇ। ਫਿਰ ਉਂਝ ਮੇਰੇ ਮਦਰ ਮੇਰੇ ਆ ਗਏ ਸੀ ਇੱਥੇ। ਉਹਨਾਂ ਨੂੰ ਫੈਮਿਲੀ ਦੀ ਜ਼ਿੰਮੇਵਾਰੀ ਵੀ ਬਹੁਤ ਸੀ ਸਾਡੇ ਤੇ। ਓਕੇ, ਤੁਹਾਡੇ ਮਦਰ ਇੰਡੀਆ ਤੋਂ ਫਿਰ ਇੱਥੇ ਸ਼ਿਫਟ ਹੋ ਗਏ? ਫਾਦਰ ਦੀ ਡੈਥ ਹੋ ਗਈ ਸੀ ਬਹੁਤ ਯੰਗ ਏਜ 'ਚ। ਜਦੋਂ ਮੇਰੀ ਸ਼ਾਦੀ ਹੋਈ, ਮੈਂ ਇੱਥੇ ਆਈ ਤੇ ਉਹਨਾਂ ਦੀ ਡੈਥ ਹੋ ਗਈ। ਮੇਰੇ ਛੋਟੇ ਸਿਸਟਰ ਬ੍ਰਦਰ ਸੀ 3,
ਸਿਸਟਰ ਮੇਰੀ, ਅਸੀਂ 5 ਭੈਣ ਭਰਾ ਵਾਂ, 5 ਭੈਣਾਂ ਵਾਂ, 2 ਭਰਾ ਹੈ, ਤੇ ਸਾਰੇ ਛੋਟੇ ਸੀ ਮੇਰੇ ਤੋਂ। ਤੇ ਮੇਰੇ ਫਾਦਰ ਦੀ ਡੈਥ ਹੋ ਗਈ, ਫਿਰ ਉਹਨਾਂ ਦੀ ਜ਼ਿੰਮੇਵਾਰੀ ਵੀ ਇੱਕ ਕਿਸਮ ਦੀ ਤੁਹਾਡੇ ਤੇ ਆ ਗਈ। ਤੇ ਫਿਰ ਅਸੀਂ ਉਹਨਾਂ ਨੂੰ ਵੀ ਬੁਲਾਇਆ ਇੱਥੇ। ਉੱਧਰੋਂ ਮੇਰੇ ਇਨ-ਲਾਜ਼ ਦੇ ਵੀ ਫੈਮਿਲੀ ਸਾਡੀ ਕਾਫੀ ਵੱਡੀ ਸੀ। ਓਕੇ। ਤੇ ਉਹਨਾਂ ਨੂੰ ਵੀ ਬੁਲਾਇਆ ਇੱਥੇ, ਮਤਲਬ ਪਹਿਲੇ ਭਤੀਜੇ ਨੂੰ ਬੁਲਾਇਆ, ਫਿਰ ਉਹਨਾਂ ਦੀ ਸਾਰੀ ਫੈਮਿਲੀ ਨੂੰ ਬੁਲਾਇਆ, ਸਿਸਟਰ, ਇਹਨਾਂ ਦੀਆਂ ਸਿਸਟਰਸ, ਉਹਨੂੰ ਇੱਥੇ ਬੁਲਾਇਆ, ਉਹਦਾ ਇੱਥੇ ਵਿਆਹ ਕੀਤਾ। ਮਤਲਬ ਫਿਰ ਫਾਦਰ ਵੀ ਇੱਥੇ ਆਏ ਦੇ, ਮਤਲਬ ਸਾਰੀ, ਮਤਲਬ ਉਹ ਵੀ ਫੈਮਿਲੀ ਇੱਥੇ ਹੈ, ਕਾਫੀ ਹੈਗੀ ਹੈ। ਹੁਣ ਇੱਥੇ ਹੀ ਸਾਰੇ ਰਹਿੰਦੇ ਨੇ। ਉਹ ਬਹੁਤ ਸੀ ਨਾਲ ਜ਼ਿੰਮੇਵਾਰੀ ਸਾਡੀ। ਹਾਂਜੀ। ਤੇ ਸੋ ਜਿੰਨਾ ਕੁ ਹੋ ਸਕਿਆ ਵੀ ਸਾਰਿਆਂ ਦਾ, ਹਾਂਜੀ ਉਹਨਾਂ ਨੂੰ ਵੀ ਬੁਲਾਇਆ। ਮੇਰੇ ਮਦਰ ਵੀ ਆਏ, ਮੇਰੀਆਂ 2 ਸਿਸਟਰਸ ਤੇ ਇੱਕ ਬ੍ਰਦਰ ਦੇ ਨਾਲ। ਓਕੇ। ਬ੍ਰਦਰ ਮੇਰਾ 11 ਸਾਲ ਦਾ ਸੀ ਸਿਰਫ। ਅੱਛਾ। ਜਦੋਂ ਆਇਆ ਸੀ। ਹਾਂਜੀ। ਤੇ ਛੋਟੀ ਫੈਮਿਲੀ, ਮਤਲਬ ਛੋਟੇ ਸੀ ਹਲੇ ਮੇਰੇ ਭੈਣ ਭਰਾ। ਫਿਰ ਇਹਨਾਂ ਨੇ ਉਹਨਾਂ ਨੂੰ ਵੀ ਸੱਦਿਆ ਇੱਥੇ, ਫਿਰ ਉਹਨਾਂ ਦੀ ਜ਼ਿੰਮੇਵਾਰੀ ਵੀ। ਟਫ ਟਾਈਮਸ। ਹਾਂਜੀ। ਕਾਫੀ ਪਰਿਵਾਰ ਵੱਡੇ ਸੀ ਦੋਨੋਂ ਹੀ। ਹਾਂਜੀ। ਦੋਨਾਂ ਸਾਈਡ ਤੇ। ਤੇ ਚਲੋ ਸਾਰੇ ਹੁਣ ਸੈਟਲ ਹੋ ਗਏ। ਹਾਂਜੀ, ਨਹੀਂ ਤਾਂ ਬੜੀ ਚੰਗੀ ਗੱਲ ਹੈ ਜੀ। ਹਾਂਜੀ। ਬਟ ਥੈਂਕ ਯੂ ਸੋ ਮਚ, ਤੁਸੀਂ ਟਾਈਮ ਕੱਢਿਆ ਤੇ ਆਪਣੀ ਸਟੋਰੀ ਸਾਡੇ ਨਾਲ ਸ਼ੇਅਰ ਕੀਤੀ। ਹਾਂਜੀ। ਥੈਂਕ ਯੂ।